मैं पंजाबी पंजाब दे रहन वाला हाँ, मैं पेंडू पर शहरीए ढंग दा हाँ। मैं पंजाबी पंजाब दे रहन वाला हाँ, मैं पेंडू पर शहरीए ढंग दा हाँ। उर्दू समझा ते हिंदी भी खूब बोला, थोड़ी थोड़ी अंग्रेजी भी अंगदा हाँ। बोली अपनी दे नाल प्यार करा, ये गल कहनों मैं मूल ना संगदा हाँ। मोती किसे सुहागण दी नथदा हाँ, ते टुकड़ा किसे पंजाबण दी वंगदा हाँ, ते टुकड़ा किसे पंजाबण दी वंगदा हाँ। बाबू फरोजदीन शर्फ साहब दियां इन्हां खूबसूरत लाइनां दे नाल मैं हाजिर हाँ जी जगतार सिंह जग्गी। सब तो पहला जस पंजाबी देखण वाले ते पंजाबी माँ बोली प्यार करन वाले प्यारे प्यारे पंजाबियों नूं प्यारी प्यारी सत श्री अकाल, नमस्कार, अदाब, नमस्ते ते सब तो नाल नाल बहुत बहुत निघा स्वागत अज दे इस लाइव शो दे। पहला गल कर लिए इस शेर दी, जो कि शेर बाबू फरोजदीन शर्फ जिहड़े हैगे ने सानूं पता पाकिस्तान दे बहुत मशहूर शायर ने, पर जिन्ना पंजाबी बारे पंजाबी दे चढ़दी कला बारे उन्होंने लिखिया, बाबा नजमी हो गए तो उन्ना शायद साडे पंजाब दे शायरां ने ना लिखिया होवे। और खड़मी पंजाबी ते खड़कमी बोली खड़कमा पंजाबियों दे शेर जिहड़े हैगे ने वो बाबू फरोजदीन शर्फ दे असीं पढ़ सकते हैं। जरूर ऑनलाइन जाके बच्चे पढ़न सुन देखन। अगली गल है जी, लैके हाजिर आज तुहाडा प्रोग्राम जिहड़ा हैगा स्टूडियो दे विचों। स्टूडियो दे विचों प्रोग्राम काफ़ी अरसे बाद होया, पर साडी विच वी कोशिश सीगी कि असी बाहर भी होईए तो चाहे तो कालां तुहाडियां जरूर विच विच लईदियां सी गाहे वगाहे, पर फिर भी एक जिवें दिलों जुड़े होंने किसी चीज़ के नाल उहदे नाल तुसीं भी जुड़े हो। खास तौर पर जिहड़े प्रोग्राम देखण वाले आ कल्ले उह तां प्रोग्राम देखदे ने, जिथों मर्जी असी करिए स्टूडियो तो करिए बाहरों करिए अंदरों करिए तो प्रोग्राम देखते हैं। तो कुछ एक जिहड़े कालर ने एक जिवें कहिंदे ना किसी नूं झास पै जांदा, एक अडक्ट हो जांदे असी किसी भी चीज़ का, कोई भी चीज़ का चस्का पै जांदा तो वह फिर सानूं उन्नी देर पूरा नहीं हुंदा जिन देर असी कम करिए ना। चाहे असी गल कर लीए ताश खेडण वाले की गल कर लीए, चाहे फोन पर गल्लां मारन दी गल कर लीए व्हाट्सएप करन दी, चाहे असी कर लीए स्टूडियो दे विच कालां करन वाले साडे कालर जिहड़े हैगे ने किसी भी प्रोग्राम करदे ने, तां उह जरूर उहनां नूं उन्होंने मिस किया होगा प्रोग्राम नूं, पर कोई गल नहीं दुबारा फिर स्टूडियो दे विचों आ गए हाँ। प्रोग्राम शुरू करन तों पहलां जरूर धन्नवाद करना चाहुंदे जी, असी मिडवेस्ट दे विच चंगीआं माड़ीआं यादां लैके वापस आ गए हाँ। न्यूयॉर्क की टीम न्यूयॉर्क चल गई, कैलीफोर्निया की टीम कैलीफोर्निया आ गई, ज़्यादातर यादा चंगी ही रही। सब तो चंगी गल यह रही कि कोविड जिहड़ा हैगा वो अजे होण दे बावजूद पंजाबियों ने साडा पूरा साथ दिता, बहुत आशीर्वाद दिता। नाल दी नाल गल करिए अलग अलग स्टेट्स दे विच अलग अलग माहौल सीगा। शिकागो की गल करिए उत्थे थोड़ा लोग ज़्यादा डरे हुए सी, थोड़े दिन पहले उत्थे कोई विआह होया सी 12 मार्च नूं पंजाबियों का, तो उहदे तकरीबन सारे जिहड़े आ वो कोविड दे पॉजिटिव आ गए सी, इस करके थोड़े ज़्यादा डरे सीगे। इंडियाना गए असी, इंडियाना तो बाद शिकागो गए हैं, लाइफिट गए हैं, मैरिलविल उत्थे शहर हैगा उत्थे गए हैं। और शिकागो दे विच गल करिए तां डॉक्टर रशपाल सिंह बाजवा साडे अक्सर कालर भी ने, उन्होंने बड़ा सहयोग दिता बहुत साथ दिता। साडे कंपस फंडिंग वाले दविंदर सिंह हुणी शिकागो दे विच मिले, होर भी बहुत सारे दोस्त मित्र मिले, इंडियन मार्केट दे विच भी जाके आए सीगे। उदू बाद गल कर लिए मिलवाकी दी, मिलवाकी दा सफ़र भी साडा बहुत वधिया रहा। पहला तो गुरु साहब गुरु घर जिहड़ा हैगा ब्रुकफील्ड गुरु घर जिहड़ा सी उत्थे गए पहला, उत्थे बड़ा प्यार सत्कार मिलिया। उत्थे फिर उत्थों दी कमेटी नाल असीं गलबात कीती, उन्हां दा प्रोग्राम रिकॉर्ड किया, वो जिहड़ा कि अगले दिनों दे विच तुसीं वी सैटरडे संडे किसी ना किसी जरूर देखोगे, असीं ऐड पहला पावांगे। उन्होंने बड़ा धन्नवाद उन्हां दा करदे हां। फिर शमशेर रंधावा साहब उत्थे मिले, उन्होंने बड़ा वधिया साडा साथ दित्ता, बहुत सहयोग ਕੀਤਾ। ਉਹਨਾਂ ਦੀ ਬੇਟੀ ਨਵਨੀਤ ਰੰਧਾਵਾ ਦਾ ਤੁਸੀਂ ਪ੍ਰੋਗਰਾਮ ਵੀ ਦੇਖਿਆ ਅੱਜ ਦਾ ਮੁੱਦਾ ਦੇ ਵਿੱਚ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਦਰਸ਼ਨ ਧਾਲੀਵਾਲ ਸਾਹਿਬ ਜਿਹੜੇ ਬੜੇ ਪੁਰਾਣੇ ਨੇ ਉੱਥੇ, ਦਰਸ਼ਨ ਸਿੰਘ ਧਾਲੀਵਾਲ ਜੀ, ਉਹਨਾਂ ਨੇ ਵੀ ਸਾਨੂੰ ਬੜਾ ਆਓ ਭਗਤ ਕੀਤੀ, ਪ੍ਰੋਗਰਾਮ ਵੀ ਕੀਤੇ, ਉਹਨਾਂ ਦੇ ਮੁੱਦਾ ਵੀ ਕੀਤਾ ਸੀਗਾ, ਮੇਰੀ ਕਹਾਣੀ ਵੀ ਕੀਤੀ ਸੀ। ਸੋ ਮੁੱਕਦੀ ਗੱਲ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਆਉਂਦੇ ਆਉਂਦੇ ਹੋਏ ਅਸੀਂ ਸਾਊਥ ਬੈਂਡ ਵਗੈਰਾ ਗਏ ਸੀ, ਉੱਥੇ ਵੀ ਸਾਡੇ ਜਿਹੜੇ ਸੀਗੇ ਜਿੰਨੇ ਵੀ ਦੋਸਤ ਮਿੱਤਰ ਅਮਰਜੀਤ ਸਿੰਘ ਮਾਨ ਹੁਣੀ ਅਤੇ ਨਾਲ ਦੀ ਨਾਲ ਜਿਹੜੇ ਹੈਗੇ ਸੀਗੇ इंडियन गार्डन इंडिया गार्डन उन्हों का रेस्टोरेंट से उत्थे बहुत सारे लोग मिले, उन्होंने भी बहुत वधिया लग्या। सो कुल मिला के जी सारिया चंगिया यादा सी, तो माड़ी याद जी आते हुए ये हुई कि जिस एक रात पहला साढ़े आने तो वीरवार की रात साढ़े होटल तो सड़क क्रॉस करके ही एयरपोर्ट पकरीबन एयरपोर्ट के नेड़े ही होटल होंगे ज़्यादा,
ਅਸੀਂ ਵੀ ਉੱਥੇ ਠਹਿਰੇ ਸੀਗੇ ਤੇ ਰਾਤ ਨੂੰ 11 12 ਵਜੇ 12 ਕ ਵਜੇ ਜਾਗਦਾ ਹੀ ਹੁੰਦਾ ਬੰਦਾ ਪ੍ਰੋਗਰਾਮ ਕਰਕੇ ਜਾਗਦੇ ਹੀ ਸੀਗੇ ਉੱਥੇ 12 ਕ ਵਜੇ ਤੇ ਬੜੀਆਂ ਪੁਲਿਸ ਦੀਆਂ ਹੂਟਰ ਸਾਰਿਆਂ ਦੀ ਆਵਾਜ਼ ਆਈ ਬੜਾ ਕੁਝ ਸਾਨੂੰ ਮਿਲਿਆ ਤੇ ਅਸੀਂ ਕਿਹਾ ਵੀ ਸ਼ਾਇਦ ਕੋਈ ਘਟਨਾ ਵਾਪਰ ਗਈ ਹੋਏਗੀ ਇਸ ਤਰ੍ਹਾਂ ਹੁੰਦਾ ਕੋਈ ਐਕਸੀਡੈਂਟ ਹੋ ਗਿਆ ਹੋਏਗਾ ਪਰ ਸਵੇਰੇ ਉੱਠਦੇ ਨੂੰ ਪਤਾ ਲੱਗਿਆ ਵੀ ਇਹ ਮੰਦਭਾਗੀ ਘਟਨਾ ਜਿਹੜੀ ਆ ਇਹ ਫੈਡੈਕਸ ਦੇ ਫੈਸਿਲਿਟੀ ਦੇ ਉਹ ਜਿਹੜਾ ਸਟੋਰ ਹੈਗਾ ਉੱਥੇ ਵਾਪਰੀ ਹੈਗੀ ਕਿਸੇ ਪਾਗਲ ਨੇ ਬਾਕੀ ਜਾਣਕਾਰੀ ਤੁਹਾਨੂੰ ਪਤਾ ਹੀ ਹੈ ਕਿ 19 ਸਾਲਾਂ ਦਾ ਬੰਦਾ ਸੀ ਚਾਰ ਪੰਜਾਬੀ ਇਹਨਾਂ ਦੀ ਡੈਥ ਹੋਈ ਉਹਦੇ ਵਿੱਚ ਪਰ ਸਾਨੂੰ ਇਹ ਸੀਗਾ ਕਿ ਅਸੀਂ ਉੱਥੇ ਹੋਣ ਦੇ ਕਾਰਨ ਅਸੀਂ ਬਕਾਇਦਾ ਉਹਨਾਂ ਨੇ ਬਾਅਦ ਦੇ ਵਿੱਚ ਜਿਹੜੀ ਹੌਲੀਡੇ ਇਨ ਦੇ ਵਿੱਚ ਮੀਟਿੰਗ ਰੱਖੀ ਸੀਗੀ ਪੁਲਿਸ ਵਾਲਿਆਂ ਨੇ ਅਤੇ ਮੇਅਰ ਨੇ ਸਾਰੀ ਆਫੀਸ਼ੀਅਲ ਨੇ ਅਸੀਂ ਉਹ ਕਵਰ ਕੀਤੀ ਸੀ ਪੁਲਿਸ ਚੀਫ ਨੂੰ ਵੀ ਅਸੀਂ ਮਿਲੇ ਉਹਨਾਂ ਨੂੰ ਵੀ ਸਵਾਲ ਪੁੱਛੇ ਸੀ ਉਹਨਾਂ ਨੇ ਵੀ ਬਕਾਇਦਾ ਸਿੱਖ ਕਮਿਊਨਿਟੀ ਦਾ ਜ਼ਿਕਰ ਕੀਤਾ ਸੋ ਕੁੱਲ ਮਿਲਾ ਕੇ ਇਹ ਯਾਦ ਜਿਹੜੀ ਆਉਂਦੇ ਹੋਏ ਖਬਰ ਸਾਨੂੰ ਮਿਲੀ ਇਹ ਮਾੜੀ ਮਿਲੀ ਹੈ ਅਤੇ ਚਲੋ ਕੁੱਲ ਮਿਲਾ ਕੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ ਅੱਜ ਵੀ ਆਪਾਂ ਸੋਮਵਾਰ ਆਪਣਾ ਜਿਹੋ ਜਿਹਾ ਹੁੰਦਾ ਉਹੋ ਜਿਹਾ ਰੱਖਣਾ ਖੁੱਲ੍ਹ ਕੇ ਗੱਲਾਂ ਕਰਨੀਆਂ ਕੋਈ ਵੀ ਕਿਸੇ ਤਰ੍ਹਾਂ ਕਿਸੇ ਵੀ ਫੀਲਡ ਦੀ ਗੱਲ ਕੋਈ ਵੀ ਯਾਦ ਤਾਜ਼ਾ ਕਰਨੀ ਚਾਹੁੰਦੇ ਪਿੰਡ ਦੀ ਪੰਜਾਬ ਦੀ ਕਿਸਾਨਾਂ ਦੀ ਕੋਈ ਵੀ ਇਧਰਲੀ ਉਧਰ ਕਰੋਨਾ ਦੀ ਵੀ ਕਰ ਸਕਦੇ ਕੋਈ ਵੀ ਕਰ ਸਕਦੇ ਗੱਲਬਾਤ ਕਰੋਨਾ ਦੀ ਅਪਡੇਟ ਇਹ ਆ ਕਿ ਆਪਣੇ ਇੱਥੇ ਤਾਂ ਹੁਣ ਥੋੜ੍ਹਾ ਜਿਹਾ ਸਖਾਵਾਂ ਮਾਹੌਲ ਹੋ ਗਿਆ ਹੁਣ ਲੱਗਦਾ ਅਦਾਰੇ ਖੁੱਲ੍ਹਣੇ ਸ਼ੁਰੂ ਹੋ ਗਏ ਨੇ ਸਾਰਾ ਕੁਝ ਖੁੱਲ੍ਹਣਾ ਸ਼ੁਰੂ ਹੋ ਗਿਆ ਅਤੇ ਜਿਵੇਂ ਬਾਈਡਨ ਸਾਹਿਬ ਕਹਿ ਰਹੇ ਨੇ 4 ਜੁਲਾਈ ਤੱਕ ਸ਼ਾਇਦ ਪੂਰਾ ਹੀ ਖੁੱਲ੍ਹ ਜਾਵੇ ਜੇ ਸਾਰੇ ਵੈਕਸੀਨ ਲਵਾ ਲੈਣ ਤਾਂ ਪਰ ਭਾਰਤੀ ਗੱਲ ਦੱਸੀ ਤਾਂ ਭਾਰਤ ਦੇ ਵਿੱਚ ਬਹੁਤ ਬੁਰਾ ਹਾਲ ਹੈ 2.5-3 ਲੱਖ ਕੇਸ 3 ਲੱਖ ਕੇਸ ਦੇ ਕਰੀਬ ਕੇਸ ਇੱਥੇ ਅਮਰੀਕਾ ਦੇ ਵਿੱਚ ਲੱਖ ਤੋਂ ਕੇਸ ਟੱਪਿਆ ਸੀ ਤਾਂ ਹਾ ਹਾ ਮੱਚ ਗਈ ਸੀ ਉਦੋਂ ਬਾਅਦ 2 ਲੱਖ ਦੇ ਨੇੜੇ ਵੀ ਜਦੋਂ ਪਹੁੰਚਿਆ ਤਾਂ ਬੜੀ ਲਾਲ ਲਾਲ ਹੋ ਗਈ ਇਦੂ ਵੱਧ ਕੁਛ ਨਹੀਂ ਹੋ ਸਕਦਾ ਇਦੂ ਵੱਧ ਕੁਛ ਨਹੀਂ ਹੋ ਸਕਦਾ ਜਿੰਨਾ ਹੁਣ ਅਮਰੀਕਾ ਦੇ ਵਿੱਚ ਹੈਗਾ ਪਰ ਨਹੀਂ ਭਾਰਤ ਦੇ ਵਿੱਚ ਉਦੋਂ ਵੀ ਵੱਧ ਹੋ ਸਕਦਾ ਸਾਰਾ ਕੁਛ ਹੀ ਬਾਹਰਲੇ ਮੁਲਕਾਂ ਨਾਲੋਂ ਤੋਂ 3 ਲੱਖ ਕੇਸ ਆਉਂਦਾ ਰੋਜ਼ ਬਹੁਤ ਸਾਰੀਆਂ ਡੈਥਸ ਹੁੰਦੀਆਂ ਫਿਰ ਲੋਕਡਾਊਨ ਲੱਗ ਗਿਆ ਲੋਕਡਾਊਨ ਉਹੀ ਲੱਗਿਆ ਵੀ ਐਤਵਾਰ ਬਾਹਰ ਨਹੀਂ ਨਿਕਲਣਾ ਸੋਮਵਾਰ ਬਾਹਰ ਨਿਕਲਣਾ ਜਿਹੜੇ ਜਿਹੜੇ ਦਿਨ ਕਰੋਨਾ ਨੂੰ ਦਿੱਤੇ ਭਾਈ ਤੂੰ ਇਸ ਦਿਨ ਭਾਵੇਂ ਆ ਜਾਈਂ ਘੁੰਮ ਫਿਰ ਜਾਇਆ ਕਰ ਉਸ ਦਿਨ ਬਾਹਰ ਨਹੀਂ ਨਿਕਲਣਾ ਅਤੇ ਬਾਕੀ ਕਈ ਚੀਜ਼ਾਂ 'ਤੇ ਪਾਬੰਦੀ ਜਿਹੜੀ ਆ ਉਹ ਹਜੇ ਪੂਰੀ ਤਰ੍ਹਾਂ ਨਹੀਂ ਲਾਈ ਜਿਵੇਂ ਅਸੀਂ ਕੁੰਭ ਦੇ ਮੇਲੇ ਦੀ ਗੱਲ ਕਰੀਏ ਤਾਂ ਉੱਥੇ ਵੀ ਕੁੰਭ ਦਾ ਮੇਲਾ ਚੱਲ ਰਿਹਾ ਬਹੁਤ ਸਾਰੇ ਹੋਰ ਵੀ ਈਵੈਂਟ ਜਿਹੜੀਆਂ ਤਕਰੀਬਨ ਚੱਲ ਰਹੀਆਂ ਨੇ ਚਲੋ ਇਹ ਗੱਲਾਂ ਆਪਾਂ ਤੁਹਾਡੇ ਨਾਲ ਫੋਨ ਤੁਸੀਂ ਕਰੋਗੇ ਤਾਂ ਜ਼ਰੂਰ ਕਰਾਂਗੇ ਅਤੇ ਹੁਣ ਅਸੀਂ ਗੱਲ ਕਰੀਏ ਅੱਜ ਦੇ ਪ੍ਰੋਗਰਾਮ ਦੀ ਕੋਈ ਨਾ ਕੋਈ ਪ੍ਰੋਗਰਾਮ ਦੀ ਰੂਪਰੇਖਾ ਜ਼ਰੂਰ ਰੱਖੀ ਦੀ ਹੈ ਚਾਹੇ ਕੋਈ ਵਿਸ਼ਾ ਹੋਵੇ ਚਾਹੇ ਨਾ ਹੋਵੇ ਅਤੇ ਅੱਜ ਦੇ ਦਿਨ ਅਸੀਂ ਕਿਸੇ ਨਾ ਕਿਸੇ ਮਹਾਨ ਹਸਤੀ ਨੂੰ ਯਾਦ ਕਰੀਦਾ ਜਿਹਦੀ ਪੰਜਾਬੀ ਨੂੰ ਕਾਫੀ ਪੰਜਾਬੀਅਤ ਨੂੰ ਕਾਫੀ ਦੇਣ ਹੋਵੇ ਸੋ ਅੱਜ ਵੀ ਮੈਂ ਤੁਹਾਡੇ ਵਾਸਤੇ ਜਿਹੜੀਆਂ ਅਸੀਂ ਸੁਨਹਿਰੀ ਯਾਦਾਂ ਤਾਜ਼ਾ ਕਰਨੀਆਂ ਉਹ ਹੈਗੀਆਂ ਜੀ ਸੁਰਜੀਤ ਬਿੰਦਰਖੀਆ ਇੱਕ ਐਸੀ ਬੁਲੰਦ ਆਵਾਜ਼ ਜਿਹਦੀ ਆਵਾਜ਼ ਨੇ ਚਾਰੇ ਪਾਸੇ ਪੂਰੀ ਦੁਨੀਆ ਦੇ ਵਿੱਚ ਧੁੰਮਾਂ ਪਾਈਆਂ ਸੀਗੀਆਂ ਸੁਰਜੀਤ ਬਿੰਦਰਖੀਆ ਦਾ ਜ਼ਿਕਰ ਮੈਂ ਇਸ ਕਰਕੇ ਵੀ ਕਰ ਰਿਹਾ ਵੈਸੇ ਗਾਹੇ ਵਗਾਹੇ ਕਰਦੇ ਰਹੇ ਹਾਂ ਪਹਿਲਾਂ ਵੀ ਤਾਂ ਕਰਦੇ ਰਹਿਣਾ ਵੀ ਚਾਹੀਦਾ ਸੁਰਜੀਤ ਬਿੰਦਰਖੀਆ ਦੀ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਅਤੇ ਬ੍ਰੇਕ ਲੈ ਲੈਂਦੇ ਜੀ ਬ੍ਰੇਕ ਤੋਂ ਬਾਅਦ ਸੁਰਜੀਤ ਬਿੰਦਰਖੀਆ ਸਾਹਿਬ ਦੀ ਗੱਲਬਾਤ ਕਰਾਂਗੇ ਅਤੇ ਨਾਲ ਦੀ ਨਾਲ ਤੁਸੀਂ ਆਪਣੀਆਂ ਕਾਲਾਂ ਕਰਕੇ ਅਤੇ ਆਪਣੇ ਦਿਲ ਦੀ ਗੱਲ ਦਿਲ ਦੇ ਵਲਵਲੇ ਲੱਖਾਂ ਪੰਜਾਬੀਆਂ ਦੇ ਨਾਲ ਜਿਵੇਂ ਪਹਿਲਾਂ ਸਾਂਝੇ ਕਰਦੇ ਹਾਂ ਅਤੇ ਅੱਜ ਵੀ ਆਪਾਂ ਉਵੇਂ ਹੀ ਕਰਨੇ ਹਾਂ ਦੇਖਦੇ ਰਹੋ ਜਸ ਪੰਜਾਬੀ ਅਤੇ ਹੁਣ ਮੌਕਾ ਹੈਗਾ ਸਮਾਂ ਇਹ ਹੈ ਕਿ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਦਾ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਅਤੇ ਨਾਲ ਨਾਲ ਜਿਹੜੀ ਮੈਂ ਆਪਣੇ ਵੱਲੋਂ ਗੱਲ ਕਰੂੰਗਾ ਜੀ ਉਹ ਸੁਰਜੀਤ ਬਿੰਦਰਖੀਆ ਦੀ ਗੱਲ ਕਰੂੰਗਾ ਉਹਦੇ ਕਾਰਨ 2-3 ਨੇ ਇੱਕ ਤਾਂ ਮੈਨੂੰ ਕਈ ਗਾਣੇ ਬਹੁਤ ਵਧੀਆ ਲੱਗਦੇ ਉਹਨਾਂ ਦੇ ਕਈ ਗਾਣੇ ਹਾਲਾਂਕਿ ਕੋਈ ਲੌਜਿਕ ਨਹੀਂ ਕਈ ਗਾਣਿਆਂ ਦਾ ਪਰ ਲੋਕਾਂ ਨੇ ਪਸੰਦ ਕੀਤੇ ਨੇ ਔਰ ਐਂਟਰਟੇਨਮੈਂਟ ਦਾ ਕੋਈ ਲੌਜਿਕ ਨਹੀਂ ਹੁੰਦਾ ਕਈ ਵਾਰੀ ਅਤੇ ਕਈ ਗਾਣੇ ਬਹੁਤ ਮੀਨਿੰਗਫੁੱਲ ਹੈਗੇ ਨੇ ਜਿਹੜੇ ਮੈਨੂੰ ਚੰਗੇ ਲੱਗਦੇ ਨੇ ਅਗਰ ਐਂਟਰਟੇਨਮੈਂਟ ਦੀ ਅਸੀਂ ਗੱਲ ਕਰੀਏ ਤਾਂ ਲੌਜਿਕ ਨਹੀਂ ਉਹਨਾਂ ਨੂੰ ਮਤਲਬ ਫਿਲਮਾਂ ਦੇਖਦੇ ਅਸੀਂ ਸਾਨੂੰ ਕੋਈ ਜ਼ਰੂਰੀ ਹਰ ਬੰਦਾ ਇਹ ਸੋਚਦਾ ਭਾਈ ਸਿੱਖਿਆ ਸਾਨੂੰ ਘਰੋਂ ਬਥੇਰੀ ਮਿਲ ਜਾਂਦੀ ਆ ਆਲੇ ਦੁਆਲੇ ਤੋਂ ਬਥੇਰੀ ਮਿਲ ਜਾਂਦੀ ਆ ਅਗਰ ਅਸੀਂ ਐਂਟਰਟੇਨਮੈਂਟ ਕਰਨਾ ਆਇਆ ਤਾਂ ਐਂਟਰਟੇਨਮੈਂਟ ਹੀ ਹੋਣੀ ਚਾਹੀਦੀ ਕੁਝ ਲੋਕਾਂ ਦੀ ਇਹ ਸੋਚ ਹੈਗੀ ਆ ਜੇ ਲੌਜਿਕ ਦੀ ਗੱਲ ਕਰੀਏ ਤਾਂ ਹੁਣ ਸਾਊਥ ਦੀਆਂ ਫਿਲਮਾਂ ਤੁਸੀਂ ਦੇਖੀਆਂ ਹੋਣਗੀਆਂ ਸਾਡੇ ਦਰਸ਼ਕਾਂ ਨੇ ਬਹੁਤ ਕਈ ਡੱਬ ਮੈਂ ਦੇਖੀਆਂ ਨੇ ਅਤੇ ਉਹ ਤਾਂ ਹੀਰੋ ਜਿਹੜਾ ਹੈਗਾ ਜੀ ਕੇਲਾ ਛਿਲਦਾ ਕੇਲਾ ਛਿਲ ਕੇ ਕੇਲਾ ਖਾ ਕੇ ਅਤੇ ਜਿਹੜੀ ਛਿਲਕ ਆ ਉਹਨੇ ਬੰਦਾ ਮਾਰ ਦਿੰਦਾ ਇਹੋ ਜਿਹੇ ਵੀ ਹੈਗੇ ਨੇ ਉਸ ਉਹਦੇ ਪਿੱਛੇ ਕਹਿੰਦਾ ਲੌਜਿਕ ਔਰ ਸੁਰਜੀਤ ਬਿੰਦਰਖੀਆ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਲੌਜਿਕ ਵਾਲੇ ਗੀਤ ਇਹਨਾਂ ਦੇ ਬਹੁਤ ਜ਼ਿਆਦਾ ਸੁਣਨ ਵਾਲੇ ਗੀਤ ਇਹਨਾਂ ਦੇ ਆਏ ਨੇ 15 ਅਪ੍ਰੈਲ 1962 ਨੂੰ ਬਰਥਡੇ ਸੀ ਜਨਮਦਿਨ ਦਾ 15 ਅਪ੍ਰੈਲ ਲੰਘ ਕੇ ਗਈ ਹੈ ਸੋ ਇੱਕ ਤਾਂ ਇਸ ਕਰਕੇ ਮੈਂ ਉਹਨਾਂ ਨੂੰ ਯਾਦ ਕਰਨਾ ਦੂਜਾ ਗਾਣੇ ਕਈ ਮੈਨੂੰ ਬਹੁਤ ਸੋਹਣੇ ਲੱਗਦੇ ਆ ਉਹਨਾਂ ਦੇ ਤਾਂ ਇਸ ਕਰਕੇ ਵੀ ਉਹਨਾਂ ਨੂੰ ਯਾਦ ਕਰਦਾ ਤੁਹਾਡੀਆਂ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਸੁਰਜੀਤ ਬਿੰਦਰਖੀਆ ਸਾਹਿਬ ਨੂੰ ਜੇ ਮੇਰੇ ਵਾਹ ਵਾਸਤੇ ਦੀ ਗੱਲ ਕਰੀਏ ਤਾਂ ਕਾਫੀ ਉਹਨਾਂ ਨਾਲ ਮਿਲਵਰਤਨ ਦਾ ਮੌਕਾ ਮਿਲਿਆ ਕਈ ਪ੍ਰੋਗਰਾਮ ਇਕੱਠੇ ਕੀਤੇ ਪੰਜਾਬ ਦੇ ਵਿੱਚ ਵੀ ਕਈ ਵਿਦੇਸ਼ਾਂ ਦੇ ਦੌਰੇ ਵੀ ਸਾਨੂੰ 1-2 ਵਿਦੇਸ਼ਾਂ ਦੇ ਦੌਰੇ ਤਾਂ ਜ਼ਿਆਦਾ ਨਹੀਂ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਸੀ ਇਕੱਠੇ ਗਏ ਸੀ ਕਾਫੀ ਵਿਚਰਨ ਦਾ ਮੌਕਾ ਮਿਲਿਆ ਕਿਸੇ ਨਾਲ ਨਾ ਚੰਗੀ ਨਾ ਮਾੜੀ ਗੱਲ ਕਰਨ ਵਾਲਾ ਬੰਦਾ ਸੀ ਉਹ
पिता चाहते सी पहलवान बने। सुच्चा सिंह पहलवान मशहूर सी रोपड़ जिले का, जो पता हो साडे दर्शकों नूं सुच्चा सिंह पहलवान बहुत मशहूर सी। तो बैंस इन्हों का गोद सुरजीत बैंस पैदा होया सी। बिंदरखिया बिंदरख इन्हों का पिंड सी, बिंदरख पैदा होए सी। तो बिंदरखिया नाम पिंड का रख्या। आम तौर पर पहलवान जिन्हें होंगे या कबड्डी के खिलाड़ी ने असं ज़्यादातर देखते हैं कि उन्होंने पिंड के नाम के नाल ही उन्होंने जाने जाता ज़्यादातर। सुरजीत बिंदरखिया साहब तो अतुल शर्मा तो शमशेर संधु इस तिकड़ी ने एक ये गल भी सिद्ध कर दी कि वाकई अगर तुहाडी जूनडी है एक टीम हैगी आ, टीम के तौर पर काम करदे हो तो सफलता मिलती ही मिलती है। विच कई गाने फ्लॉप भी होए होंगे पर इन्हां दी तिकड़ी नहीं टुटी, उस तरह चलता रहा। सो मैं कुछ एक दो गीत उन्होंने तुहाडे नाल सांझे करूँगा ते नाल दी नाल जिहड़े हैगे ने गल्लां बातां करके ते नाल नाल तुहाडियां कालां आउणियां शुरू हो गईआं उह वी लैणियां शुरू कर देवांगे। गीत की गल करिए ते जिहड़ा गीत सब तो वध पहचान बणिआ सुरजीत बिंदरखिया दी, जां इउं कह लो कि हर विआह दे विच वज्जण वाला डीजे दे उत्ते गाणा, मेरा नहीं ख्याल कोई पैर ऐसा होगा जिहड़ा उस गाने ते ना नच्चिया होगा। हालांकि गीत की सेंस देखिए तो कुछ होर बनती है। वो गीत असीं जो नचदे आ विआहां दे विच ते एक दूजे वल उंगलां कर करके इदां इदां करके, तो रिश्तेदार होवे नचदा, कोई भैण नचदी होवे, नाल भरा होवे, भरजाई होवे, घरवाली होवे, तो उहदे वल वी गाणा उंगलां कर करके, क्योंकि सरूरत हुंदे इंजॉय कर रहे हुंदे सारे, उहदी सेंस जिहड़ी उह नहीं समझदे, तो एक दूजे वल उंगलां कर करके सका भरा जिहड़ा भैण वाल ते जां बंदा अपनी घरवाली वल गल उंगलां करके कोई गाणा करके नाल भंगड़ा पाउंदा, तू नहीं बोलदी रकाने, तू नहीं बोलदी तेरे तेरा यार बोलदा, सेंस नहीं देखदे। चलो गीत बहुत सुपर डुपर हिट होया, शमशेर संधु साहब दा लिखिया। इस गीत की जो शूटिंग हुई असीं भी उदों उत्थे मौजूद सीगे, उस प्रोग्राम दे साडी भी शूटिंग हुई सी, नवें साल का कि शायद लोहड़ी का प्रोग्राम सीगा, इह लोहड़ी का प्रोग्राम रिकॉर्ड कीता सीगा, उत्थे असीं भी उत्थे मौजूद सी। सो ये गीत एक वैसे ही मतलब शुगल मेले वास्ते बहुत ही वधिया बीट, बहुत वधिया संगीत बनाया अतुल शर्मा ने, बहुत गीत जिहड़ा सुपर डुपर हिट होया, उहने पूरी दुनिया दे विच धुम्मां मचाईआं सीगीआं इस गीत ने। पहलवानी तो गायकी वाल दा सफर जिहड़ा ये सुभाव बनिया अचानक ही, यह जिदा बोलियां वगैरह भंगड़े दियां पाउंदे सीगे काफ़ी अपने कॉलेज दे विच, ते उस तों बाद हौली हौली 1999 दे विच पहली कैस्ट आ गई कॉलेजां तों बाद गाउंदे गूंदे, ते फिर शमशेर संधु नाल जो संपर्क होया बिंदरखिया, तो उदू बाद चल सो चल बहुत सारिया कालां जिहड़ियां तुहाडियां हुण आ रही सी ड्रॉप भी हो गईआं, फिर इन्हां चल सो चल कैसटां जिहड़ियां इत्थे मेरी नस डिग पई न्यो के चक्की जवाना, हालांकि बहुत सारे गीत इन्हां चों पाकिस्तानी पहलां गाए हुए सीगे, इत्थे मेरी नथ डिग पी ये नूरी का भी पहला गाया हुआ, उस तो बाद होर भी कई कलाकारों ने गाया, तो होर भी बहुत सारे गीत, दुपट्टा तेरा सत रंग का वह भी बड़ा मशहूर गीत होया सीगा, तकरीबन सारे सारे गीत ही उन्होंने मशहूर होंदे सीगे, बड़ा उच्चा कद नहीं सी, बड़ा लंबा उच्चा कद नहीं सीगा, पर परसनैलिटी एक वधिया सी जिवें पहलवान की होंदी है। कालां लैणे नाल दी नाल एक दो कालां ड्रॉप भी हो गईआं, ते तुसीं जरूर कॉल करके गल कर सकते हो। हाँ जी, सत श्री अकाल जी, सरदार सुरिंदर सिंह जी जी, सरदार सुरिंदर सिंह जी, हैलो सुरिंदर सिंह जी, सत श्री अकाल, हैलो, हाँ जी सुरिंदर सिंह जी, हैलो हैलो जी, सत श्री अकाल, मैं लग जाए जी ध्यान होर पासे हैगा सुरिंदर सिंह जी का, ये भी वैसे जो कहते भी शेर है पता भी मैं कालां 8 बजे तो पहला नहीं लेंदा, इस करके कालां वल ध्यान नहीं हैगा। गल आपां कर रहे सी सुरजीत बिंदरखिया दी, ते नाल दी नाल गुरचरण कौर उन्हां दी माता नाम सीगा, और गीतांज बिंदरखिया शायद सुनिया होएगा, ते मीनाज बिंदरखिया बेटी सी, गीतांज बिंदरखिया बेटा हैगा, ते बेटे ने भी कोशिश की काफ़ी इस लाइन दे विच आउण दी, बहुत सारे गीत कढे भी, ते इह गीत जिहड़ा हैगा तूरी बोलदी रकाने तूनी बोलदी, यह भी उन्होंने दोबारा कढ़िया पर वह गल नहीं बन सकी। एक परछावा ही एडा वड्डा हैगा, वड्डे बोर्ड के थलों कहिंदे कोई पट के दरख्त पासे लाइए तो उहदा तां ही सूत आउंदा, तां ही वधदा फुलदा, तो कई वारी वधदा फुलदा तो कई वारी सुक जांदा, पर जे असीं उहनूं उत्थे ही रहिण दिंदे आ तो उस दरख्त की छां थले एक लैवल तक रहिंदा, ठीक ठाक रहिंदा। सो उही हाल इन्हां नाल होया, तो कालां सिलसिला अगे चलाउंदे आ। हाँ जी, सत श्री अकाल जी, तुसीं आउंदे रहो। सामजीत सिंह जी, ਆਪਣੀ ਦੁੱਖ ਘਟਨਾ ਜਿਹੜੀ ਇੰਡੀਆਨਾ ਚ ਹੋਈ ਆ,
हाँ जी असी मिले जी उन्होंने परिवार के मैंबरों नूं असी देख के हैरान सानू नहीं सी पहला पता भी पंजाबी परिवार भी कोई पीड़ित हैगा उस असी उत्थे 20-25-15-20 जने बैठे पंजाबी ते असी तो हिल गए जमा देख के असी तुसी किधर ते फिर एक सरदार जी ने दसा भी मेरी पत्नी सी अमरजीत कौर हैगी आ ते उह अजे तक बाहर नहीं आई बाकी जिहड़े बंदे सी सारे उत्थे काम करदे उन्होंने 3 बजे तक रोक के रखे 3 बजे तड़के छड़ते जी जाओ करो घरी फिर जिन्हां दे परिवारां दे मैंबर घरे नहीं पहुंचे तो वह फिर आके उत्थे मिले उन्होंने दस्या उन्होंने पत्नी सी अमरजीत कौर फिर होर सरदार जी मिले उन्होंने एक कुड़मनी सी तो एक भरजाई सी अमरजीत कौर भरजाई सी जसविंदर कौर कुड़मनी सी इदा बहुत सारे लोग उत्थे असीं देखे अपना जिन्हां दा बुरा हाल सी। हाँ जी हाँ जी हाँ जी और कारण कारण जे सुनो 19 साल का मुंडा सी ते फायर किया हफ्ता पहला तो आखिरी चेक जो नहीं सी दिता अच्छा जी बस तो पहला साल पहला भी उन्हें आपकी माँ कहा कि मैं कॉप सुसाइड करूँगा मैनू कित भी जदों मारिया पुलिस वाले मारनगे साल पहला वो माँ ने पुलिस रिपोर्ट भी लिखाई सी मेरा मुंडा इदा कहिंदा ये गल सी। चलो होर सुनाओ कि ठीक रहा सारा कुछ तुहाडे की माहौल है शिकागो गए इंडियनापोलिस पूरा रश पूरा अच्छा एक निका जा एयरपोर्ट पेंडा चार्लट दे विच लगता निका जा इन्ना रश उ पैर धरन जगह नहीं पूरी फ्लाइटा फुल सारिया मैं कहला इतने इतने सैन फ्रांसिस्को नालों भी ज्यादा रश उ बैठा हो टीका लगाने तो बाद भी प्रॉब्लम आई हो कोई है जान पहचान नहीं माड़ा मोटा बुखार नहीं नहीं जिवें असीं इंडिया दे विच सुणदे आं जी 35 डाक्टर सी फलाने हस्पताल दे ते 35 दे 35 दे 2-2 टीके लगे सी तो उन्हां नूं कोविड पॉजिटिव फे हो गया इदां तां अपने कोई नहीं सुण च आया अमेरिका दे विच हजे तक नहीं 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 उह तां कोई नहीं हुण तां ठीक है सारा कुछ अच्छा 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 हाँ जी हाँ जी परमात्मा मेहर करे हुण तां ठीक ही रहे। हाँ बिल्कुल जी बिल्कुल चलो आ गए जी हुण दर्शन मेले करदे रहांगे इदां फोन ते भी। हाँ जी हाँ जी थैंक यू बहुत मेहरबानी। हेलो हाँ जी सत श्री अकाल जी तुसी आउने रहो सात सुंदर सिंह जी। हाँ जी टक्की वीरे की हाल चाल है। वधिया सर वधिया पहला मैं ऑन कीता तुहाडा स्पीकर ते तुसी गलबात किते होर चल रही सी मैनूं लगदा पता नहीं किथे कोई नहीं नहीं पता नहीं फोन के वो नॉक सा मैं इधरों हेलो हेलो करी जाना इधरों तुसी करी जाने बोर मेरे अपन आवाज नहीं पहुंची पता नहीं चलो होर सुनाओ ठीक ठाक जी सेहत सब ठीक है जी कृपा परमात्मा दी मुड़िया जी सुख सवेली वाह जी महाराज दा शुक्र है जी सुख सवेली मुड़ा है बड़ा वधिया सारा रहा पंजाबियों का बस आने वे आ खबर जी साढ़े हो होटल के नाल ही माड़ा होल्ड रखो जी तो यही थोड़ी जी मंदभागी सी जी सुरेंद्र सिंह जी हाँ जी गोली चली साढ़े होटल तो सड़क क्रॉस करके सी वो जगह बहुत माड़ा काम होया था जी हाँ अभी मिल के पंजाबियों के परिवार जो मैं पहले दसिया निकल आ समझ नहीं आती कि निकल दे चलो होर चलो परमात्मा भली रखे जी सब जगह अपा यही अरदास करते हैं वाहवा दिनों बाद अज आप की सुनाओगे साडे दर्शकां की लैके आए ਤੁਸੀਂ ਗੱਲ ਕਰ ਰਹੇ ਸੀ ਬਿੰਦ ਰੱਖੀਏ ਦੀ ਹੋਰ ਵੀ ਬੜੇ ਸੱਜਣ ਗਏ ਪਿਛਲੇ ਦਿਨਾਂ ਚ ਵੀ ਬੜੇ ਆਪਣੇ ਜਿੰਨੇ ਵੀ ਗਏ ਆ ਜੀ ਹਾਂਜੀ ਹਾਂਜੀ ਮਾੜਾ ਹੋਲਡ ਰੱਖੋ ਸੁਰਿੰਦਰ ਸਿੰਘ ਸੌਰੀ ਮੈਂ ਮਾਫੀ ਚਾਹੁੰਦਾ ਜੀ ਸੁਰਿੰਦਰ ਸਿੰਘ ਜੀ ਹਾਂਜੀ ਕੰਟੀਨਿਊ ਉਹ ਤੁਰਗਿਆਂ ਲਈ ਹੈ ਜੀ ਚਾਰ ਕਲੈਨਾਂ ਆਰਥ ਸਾਧੂ ਸੁਣੀਆਂ ਜੀ ਵਾਹ ਜੀ ਵਾਹ 23 ਸਾਲ ਦੇ ਵਿੱਚ ਤੈਂ ਗਾਫਲਾ ਓਏ ਕੀਤਾ ਗੌਰ ਦੇ ਨਾਲ ਕਿਆਸ ਨਹੀਂ ਅੱਖੀਂ ਦੇਖ ਕੇ ਤੁਰਦਿਆਂ ਸੱਜਣਾ ਨੂੰ ਹੋਇਆ ਚਿੱਤ ਦੇ ਵਿੱਚ ਉਦਾਸ ਨਹੀਂ ਜਿਹੜਾ ਨਾਲ ਖੁਰਾਕ ਦੇ ਪਾਲਿਆ ਏ ਤੇਰਾ ਛੱਡਣਾ ਕੀੜਿਆਂ ਮਾਸ ਨਾਹੀਂ ਕਿਸੇ ਰੋਜ਼ ਨੂੰ ਦਿਲ ਬਰਾਏ ਉੱਡ ਜਾਣੇ ਰਹਿਣੇ ਸਦਾ ਕਲਬੂਤ ਮੇ ਸਾਥ ਨਾਹੀਂ
सदा नहीं बाजार दा सैर करना पीने बर्फ दे सदा गलास नाही होया सख्त मकई दे दाणिया ओए कदी वेख्या मर्द खरास नाही कदी होवनी बंद जवान तेरी करने मिठड़े सुखन बलास नाही किसी रोज नू माले उजाड़ लैनी सदा बेचे उटारिया बास नाही तेरी शक्ल जहान तो गुम होनी तेरे लभने नक्श नकाश नाही तेरे जानिया दिल बरा सज्जना ने एक रात भी रखनी लाश नाही पुन दान कर ला मित्रा मन कहना सदा रहनिया दौलत पास नाही सच्चे नाम दा बणज व्यापार कर लै सद समझ लै दमां दी रास नाही घटा काश दे विच बगास होया घट फुटिया बाद आकाश नाही दया सिंह शरीर ने बिन सजाना ਕਦੀ ਹੋ ਬਣਾ ਆਤਮਾ ਨਾਸ ਨਾਹੀ ਦਇਆ ਸਿੰਘ ਸਰੀਰ ਨੇ ਮਿਲ ਜਾਣਾ ਕਦੀ ਹੋ ਬਣੀ ਆਤਮਾ ਨਾਸ ਨਾਹੀ ਵਾਹ ਜੀ ਵਾਹ ਬਹੁਤ ਮਿਹਰਬਾਨੀ ਸੁਰਿੰਦਰ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਆਉਂਦੇ ਰਹੋ ਮੇਰੇ ਖਿਆਲ ਰਾਜ ਕੁਮਾਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਜੀ ਕੀ ਹਾਲ ਚਾਲ ਆ ਠੀਕ ਠਾਕ ਹੋ ਜੀ ਇੱਕ ਮਿੰਟ ਰਾਜ ਕੁਮਾਰ ਜੀ ਇੱਕ ਇੱਕ ਫੋਨ ਦਾ ਬਾਰ ਬਾਰ ਕੱਟ ਜਾਂਦਾ ਮਾੜਾ ਹੋਲਡ ਰੱਖੋ ਮਾੜਾ ਹੋਲਡ ਰੱਖੋ ਹਾਂ ਰਾਜਕੁਮਾਰ ਜੀ ਤੁਹਾਡੀ ਕਾਲ ਮੈਂ ਬਾਅਦ ਚ ਲੈਣਾ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਹੋ ਜੀ ਵਧੀਆ ਜੀ ਕਿਰਪਾ ਕਿਰਪਾ ਤੁਹਾਡੀ ਫੋਨ ਕਈ ਵਾਰੀ ਆਇਆ ਕਈ ਵਾਰੀ ਕੱਟ ਗਿਆ ਤੇ ਮੈਂ ਕਿਹਾ ਹੁਣ ਪਹਿਲਾਂ ਤੁਹਾਡੀ ਕਾਲ ਲੈ ਲਾ ਹਾਂਜੀ ਕੌਣ ਬੋਲਦੇ ਹਾਂਜੀ ਹਾਂਜੀ ਮੈਂ ਡਿਆਨਾ ਜਿਹੜੀ ਹੋਈ ਹੈ ਹਾਂਜੀ ਹਾਂਜੀ ਉਹ ਸਾਡੀ ਫਰੈਂਡ ਸੀ ਜਿਹੜੀ ਅਮਰਜੀਤ ਕੌਰ ਸੀ ਅੱਛਾ ਸੀ ਅਮਰਜੀਤ ਕੌਰ ਦੇ ਹਸਬੈਂਡ ਨੂੰ ਤੇ ਉਹਨਾਂ ਦੇ ਦੇਵਰ ਨੂੰ ਮਿਲੇ ਜੀ ਹਾਂਜੀ ਇੱਥੇ ਕਲੀਵਲੈਂਡ ਹਾਇਓ 'ਚ ਉਹਨੇ ਕੰਮ ਕੀਤਾ ਸੀ ਅੱਛਾ ਜੀ ਸਾਡੇ ਨਾਲ ਨਿਊਯਾਰਕ ਫਿਰੋਜ਼ਪੁਰ 'ਚ ਹੁਣ 2 ਸਾਲ ਹੀ ਹੋਏ ਸੀ ਮੂਵ ਹੋਏ ਸੀ ਇੱਥੋਂ ਅੱਛਾ ਹਾਂਜੀ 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 ਉਹਨਾਂ ਦਾ ਹਾਂਜੀ ਸਾਰਾ ਪਰਿਵਾਰ ਸੀ 2 ਬੇਟੇ ਨੇ ਉਹਦੇ ਤੇ ਉਹ ਜਿਹੜਾ ਭਾਜੀ ਸੀ ਉਹ ਥੋੜ੍ਹਾ ਜਿਹਾ ਸਟੋਕ ਹੋ ਗਿਆ ਸੀ ਉਹਨੂੰ ਹਾਂਜੀ ਨਹੀਂ ਬਹੁਤ ਮਾੜਾ ਹੋਇਆ ਜੀ ਅਸੀਂ ਉੱਥੇ ਦੇਖਿਆ ਸਾਰਾ ਮਾਹੌਲ ਬਹੁਤ ਮਾੜਾ ਹੋਇਆ ਬਹੁਤ ਮਾੜਾ ਬਹੁਤ ਮਾੜਾ ਹੋਇਆ ਜੀ ਤੁਸੀਂ ਸੁਣਿਆ ਸੀ ਵੀਰਵਾਰ ਤੇ ਬਹੁਤ ਦਿਲ ਨੂੰ ਧੱਕਾ ਲੱਗਾ ਹਾਂਜੀ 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 ਚਲੋ ਮਿਹਰਬਾਨੀ ਜੀ ਪਰਮਾਤਮਾ ਨੂੰ ਹਾਂਜੀ ਬੜਾ ਦੁੱਖ ਹੋਇਆ ਉਹਦੇ ਵੱਲੋਂ ਜੀ ਇਹੋ ਹੀ ਕਹਿੰਦੇ ਆ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਬਸ ਵਕਤ ਬਿਲਕੁਲ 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 ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ ਓਕੇ ਮਿਹਰਬਾਨੀ ਜੀ ਹਾਂਜੀ ਰਾਜਕੁਮਾਰ ਜੀ ਸੋਰੀ ਉਹਨਾਂ ਦੀ ਕਾਲ ਨਾ ਉੱਥੇ ਮੇਰੇ ਖਿਆਲ ਕਈ ਵਾਰੀ ਆਈ ਕਈ ਵਾਰੀ ਇਕੱਠੀ ਹਾਂਜੀ ਹੋਰ ਸੁਣਾਓ ਠੀਕ ਠਾਕ ਹਾਂਜੀ ਬਿਲਕੁਲ ਠੀਕ ਜੀ ਚਲਦੀ ਕਲਾ ਕੀ ਬਣਦਾ ਜੀ ਨਵਿਤਾ ਜੀ ਮੇਰਾ ਤੇ ਭਾਈ ਜੀ ਬਹੁਤ ਬਹੁਤ ਵੱਡਾ ਨੁਕਸਾਨ ਹੋ ਗਿਆ ਕੀ ਬਾਬੇ ਉਹ ਪਿੰਡ ਆਪਣੇ ਮਹਿਰਪੁਰ ਹਾਂਜੀ ਮੇਰੇ ਵੱਡੇ ਭਾਈ ਦਾ ਪੋਤਾ ਸੀਗਾ ਅੱਛਾ ਜੀ 25-30 ਸਾਲਾਂ ਦਾ ਉਹਨੂੰ ਇੰਜੈਕਸ਼ਨ ਲਾ ਕੇ ਮਾਰਤਾ ਕੁੜੀ ਜਾ ਵਜਾ ਨੇ ਮੈਂ ਬਹੁਤ ਅਫਸੋਸ ਮੈਨੂੰ ਨਹੀਂ ਇੰਜੈਕਸ਼ਨ ਲਾ ਕੇ ਕਿੱਦਾਂ ਮਾਰਤਾ ਕਹਿੰਦੇ ਜੀ ਇਹਨੂੰ ਕਰੋਨਾ ਹੋ ਗਿਆ ਅੱਛਾ ਇਹ ਉੱਥੇ ਇਹ ਇਹ ਕਾਫੀ ਐਡਮਿਟ ਰਿਹਾ ਨਾ ਜਲੰਧਰ ਜਲੰਧਰ ਤੋਂ ਬਾਅਦ ਫਿਰ ਲੁਧਿਆਣੇ ਲੈ ਗਿਆ ਇਹ ਰਾਜਕੁਮਾਰ ਜੀ ਉੱਥੇ ਬਹੁਤ ਵੱਡੀ ਤ੍ਰਾਸਦੀ ਹੈ ਬੰਦਾ ਚੰਗਾ ਭਲਾ ਜਾਂਦਾ 2 ਘੰਟਿਆਂ ਬਾਅਦ ਉਹਨੂੰ ਉਹ ਜੰਜੀਰ ਜੇਲ ਵਾਲੇ ਬੈਗ ਦੇ ਵਿੱਚ ਪਾ ਕੇ ਬਾਹਰ ਭੇਜ ਦਿੰਦੇ ਆ ਜੀ ਤੇ ਮੂੰਹ ਵੀ ਮਾੜਾ ਦਿਖਾਉਂਦੇ ਉੱਪਰੋਂ ਵੀ ਤੁਸੀਂ ਛੇੜਨਾ ਨਹੀਂ ਇਹਨੂੰ ਕਰੋਨਾ ਹੋ ਗਿਆ ਹਾਲਾਂਕਿ ਮੇਰੇ ਪਰਿਵਾਰ ਤੇ ਮੋਦੀ ਦਾ ਸਾਇਆ ਬਹੁਤ ਮਾੜਾ ਹੈ ਚਲੋ ਜੀ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ ਜੀ ਬਾਕੀ ਹੁਣ ਸਵਾਬ ਪਰਮਾਤਮਾ ਦੇ ਉਹ ਜੀ ਸਾਰਾ ਪਰਿਵਾਰ ਹੁੰਦਾ ਰਿਹਾ ਜੀ ਸਵਾਬ ਬਣਦਾ ਹੁੰਦਾ ਅਤੇ ਇੰਡੀਆ ਦਾ ਖੈਰ ਇਸ ਚੀਜ਼ ਬਾਰੇ ਕੋਈ ਸ਼ੱਕ ਨਹੀਂ ਹੈਗਾ ਜੀ ਉੱਥੇ ਸਾਡੇ ਵੀ ਇੱਕ ਰਿਸ਼ਤੇਦਾਰ ਸੀਗਾ ਉਹ ਵੀ 35 ਸਾਲ ਦਾ ਸੀ 35 ਸਾਲ ਦਾ ਸੀਗਾ ਜੀ ਮਾੜਾ ਜਿਹਾ ਬਿਮਾਰ ਹੋਇਆ ਅਤੇ ਉਹ 2 ਘੰਟੇ ਬਾਅਦ ਉਹਨਾਂ ਨੇ ਉਹ ਬੈਗ ਜਿਹਦੇ ਵਿੱਚ ਪਾ ਕੇ ਅਤੇ 35,000 ਕਹਿੰਦੇ ਜੀ 2 ਘੰਟਿਆਂ ਬਾਅਦ ਕਹਿੰਦੇ 35,000 ਰੁਪਇਆ ਦਿਓ ਤਾਂ ਅਸੀਂ ਡੈਡ ਬੋਡੀ ਦਿੰਦੇ ਹਾਂ ਉਹ ਕਹਿੰਦੇ ਵੀ ਕੀ ਹੁਣ ਉਹਨੂੰ ਸਰਦੇ ਸੀਗੇ ਬੰਦੇ ਮੇਰੇ ਭਰਾ ਸਾਰੇ ਸਰਦੇ ਆ ਬੇੜਾ ਕਰਕੇ ਦਾ ਮੋਦੀ ਦਾ ਚਲੋ ਜੀ ਹੌਸਲਾ ਰੱਖੋ ਪਰਮਾਤਮਾ ਭਲੀ ਕਰੇ ਬਹੁਤ ਤੁਹਾਡਾ ਧੰਨਵਾਦ ਕਾਲ ਕਰਨ ਲਈ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਹੋ ਹੈਲੋ ਹਾਂਜੀ ਹਾਂਜੀ ਪੈਰੀ ਪਿੰਨਾ ਜੀ ਪੈਰੀ ਪਿੰਨਾ ਬੜੇ ਲੋਕ ਯਾਦ ਕਰਦੇ ਤੁਹਾਨੂੰ ਹਾਂਜੀ ਸਤਿ ਸ਼੍ਰੀ ਅਕਾਲ ਤੇ ਬੜਾ ਬੜਾ ਪਿਆਰ ਜੀ ਹੁਣ ਤੁਸੀਂ ਹਾਗੀ ਗੁੱਦ ਵੀ ਕਹਿੰਦੇ ਹੋ ਤੇ ਇਹ ਮੁਕਤਾਂ ਵੀ ਹੁੰਦੀਆਂ ਹੈਗੀਆਂ ਦੇਖੋ ਇੰਡੀਆ ਦਾ ਕੀ ਬੁਰਾ ਹਾਲ ਆ ਤੇ ਬਹੁਤ ਬੁਰਾ ਹਾਲ ਸ਼ੋਅ ਮੈਂ ਰੋਜ਼ ਦੇਖਦੀ ਹਾਂ ਹੈਨਾ ਜੀ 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 ਤੇ ਇਹ ਮਾਇਨੇ ਟੀਕਾ ਟੂਕਾ ਲਾਉਣ ਨਾ ਮੈਨੂੰ ਕਰੋਨਾ ਨਹੀਂ ਟੀਕਾ ਲਵਾ ਲੈਣਾ ਚਾਹੀਦਾ ਟੀਕੇ ਦਾ ਕੋਈ ਹਰਜ ਨਹੀਂ ਪਰ ਧਿਆਨ ਨਾਲ ਹੁਣ ਜਿਹੜਾ ਬਿੰਦਰ ਖੀਰ ਦੇ ਗੀਤ ਆ ਕਿੰਨੇ ਵਧੀਆ ਸੀ ਹੈਨਾ ਤੇ ਸਰਿੰਦਰ ਸਿੰਘ ਨੇ ਵਧੀਆ ਸੁਣਾਇਆ ਹੈਗਾ ਤੇ ਇਹ ਆਪਣਾ ਰਾਜਕੁਮਾਰ ਦੇ ਕੁਝ ਹੋਇਆਗਾ ਹਾਂਜੀ ਉਹਨਾਂ ਦੇ ਭਰਾ ਦਾ ਪੋਤਾ ਉੱਥੇ ਕਹਿੰਦੇ ਟੀਕਾ ਮਤਲਬ ਕਿਦੋਂ ਦੱਸ ਕੇ ਤੇ ਮੇਰਾ
ਗਿਆ ਵੀ 15-20 ਦਿਨ ਹੋ ਗਏ ਤੇ ਉਹ ਆਪਦੀ ਭੈਣ ਨੂੰ ਨਾ ਜਿਹੜਾ ਸਾਡਾ ਨਿਹਾਲ ਸਿੰਘ ਆ ਧੂਰਕੋਟ ਉੱਥੋਂ ਆਪਦੀ ਭੈਣ ਨੂੰ ਦਾਰੂ ਦਵਾਉਣ ਗਿਆ ਸੀ ਕੋਲਗੀ ਤੇ ਆ ਕੇ ਆਪਦੇ ਪੱਤੋਂ ਆ ਗਿਆ ਤੇ ਉੱਥੇ ਹਾਰਟ ਅਟੈਕ ਨਾਲ ਮਰ ਗਿਆ ਲੈ ਹਾਂਜੀ ਇਹ ਦੇਖੋ ਜੀ ਇਹ ਤਾਂ ਇੱਕ ਤਾਂ ਕੁਦਰਤੀ ਹੁੰਦੀ ਹੈ ਹਾਰਟ ਅਟੈਕ ਦੀ ਬਹੁਤ ਚਲੀ ਬਹੁਤ ਬਹੁਤ ਜੀ ਬਹੁਤ ਚਲੋ ਬੜੀ ਮਿਹਰਬਾਨੀ ਕਾਲ ਕਰਨ ਲਈ ਤੁਹਾਡਾ ਵਾਹਿਗੁਰੂ ਜੀ ਕੀ ਫਤਿਹ ਜੀ ਬਹੁਤ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਸਾਰੇ ਚੜ੍ਹਦੀ ਕਲਾ 'ਚ ਰਹਿਣ ਸਭ ਦੀ ਤੰਦਰੁਸਤੀ ਲਈ ਹਮੇਸ਼ਾ ਦੁਆਵਾਂ ਕਰਦੇ ਹਾਂ ਬੜਾ ਮਾੜਾ ਸਮਾਂ ਜਿਹੜਾ ਹੈਗਾ ਦੇਖਣਾ ਪੈਂਦਾ ਹਰ ਬੰਦੇ ਨੂੰ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਜਿਵੇਂ ਹੁਣ ਗੱਲ ਚੱਲ ਹੀ ਪਈ ਆ ਜਾਣ ਆਉਣ ਦੀ ਵੀ ਕਈ ਪਤਾ ਨਹੀਂ ਕਿਹਨੇ ਕਦੋਂ ਚੱਲ ਜਾਣਾ ਉਹਦੀ ਖੇਤੀ ਆ ਪੱਕੀ ਵੱਢੇ ਕੱਚੀ ਵੱਢੇ ਬਹਾਨਾ ਕੀ ਬਣਨਾ ਇਹਦੇ ਬਾਰੇ ਅਸੀਂ ਕੁਛ ਨਹੀਂ ਕਰ ਸਕਦੇ ਹੁਣ ਅਗਰ ਜਿਹੜੇ 4 ਪੰਜਾਬੀ ਉੱਥੇ ਮਰੇ ਨੇ 3 ਲੇਡੀਜ਼ 2 ਲੇਡੀਜ਼ ਅਤੇ 2 ਬੰਦੇ ਹੁਣ ਉਹਨਾਂ ਦਾ ਕਸੂਰ ਅਸੀਂ ਕੀ ਕਹਿ ਸਕਦੇ ਕੋਈ ਵੀ ਨਹੀਂ ਕਸੂਰ ਕਹਿ ਸਕਦੇ ਇਹ ਰੱਬ ਦੀ ਮਰਜ਼ੀ ਹੀ ਮੰਨ ਸਕਦੇ ਉਹਦੀ ਖੇਤੀ ਪੱਕੀ ਵੱਢੇ ਕੱਚੀ ਵੱਢੇ ਸੁਰਜੀਤ ਬਿੰਦਰਖੀਆ ਦਾ ਵੀ ਇੱਕ ਗੀਤ ਆਇਆ ਸੀ ਮੈਂ ਤਿੜਕੇ ਘੜੇ ਦਾ ਪਾਣੀ ਕੱਲ੍ਹ ਤੱਕ ਨਹੀਂ ਰਹਿਣਾ ਅਸਲ ਦੇ ਵਿੱਚ ਇਹ ਗੀਤ ਪਹਿਲਾਂ ਪਾਕਿਸਤਾਨੀ ਗਾਇਕ ਸ਼ੌਕਤ ਅਲੀ ਸਾਹਿਬ ਜਿਹੜੇ ਪਿਛਲੇ ਦਿਨੀ ਉਹਨਾਂ ਦਾ ਵੀ ਦੇਹਾਂਤ ਹੋ ਗਿਆ ਉਹਨਾਂ ਨੇ ਗਾਇਆ ਸੀਗਾ ਉਸ ਤੋਂ ਬਾਅਦ ਬਿੰਦਰਖੀਆ ਨੇ ਗਾਇਆ ਔਰ ਮੇਰੇ ਖਿਆਲ ਕਿਹਾ ਇਹ ਜਾਂਦਾ ਕੋਈ ਪੱਕਾ ਇਹਦੇ ਬਾਰੇ ਪਤਾ ਨਹੀਂ ਹੈਗਾ ਕਿ ਇਹ ਗੀਤ ਗਾਉਣ ਤੋਂ ਕੁਝ ਦਿਨ ਬਾਅਦ ਹੀ ਉਹਨਾਂ ਦੀ ਡੈਥ ਜਿਹੜੀ ਹੋ ਗਈ ਸੀ ਮੋਹਾਲੀ ਦੇ ਵਿੱਚ ਜੀ ਇੱਕ ਵਾਰ ਫਿਰ ਬ੍ਰੇਕ ਤੋਂ ਬਾਅਦ ਅਤੇ ਗੱਲਬਾਤ ਚੱਲ ਰਹੀ ਜਨਰਲ ਵੈਸੇ ਗੱਲਾਂ ਚੱਲ ਰਹੀਆਂ ਨੇ ਸੁਰਜੀਤ ਬਿੰਦਰਖੀਆ ਦੀ ਗੱਲ ਚੱਲ ਰਹੀ ਹੈ ਜਿਹੜਾ ਗੀਤ ਤੁਸੀਂ ਬ੍ਰੇਕ ਤੋਂ ਪਹਿਲਾਂ ਦੇਖਿਆ ਉਹ ਅਸਲ ਦੇ ਵਿੱਚ ਗੀਤ ਜਿਹੜਾ ਹੈਗਾ ਉਹਨੂੰ ਬਾਅਦ ਵਿੱਚ ਇਹਨਾਂ ਨੇ ਚੇਂਜ ਕੀਤਾ ਸੰਧੂ ਸਾਹਿਬ ਨੇ ਆਪਣੇ ਹਿਸਾਬ ਦੇ ਨਾਲ ਅਸਲ ਗੀਤ ਦੇ ਵਿੱਚ ਕੁੜੀ ਵੱਲੋਂ ਗੀਤ ਨਹੀਂ ਹੈਗਾ ਇੱਕ ਜਨਰਲ ਬੰਦਿਆਂ ਵੱਲੋਂ ਗੀਤ ਹੈਗਾ ਸ਼ੌਕਤ ਅਲੀ ਸਾਹਿਬ ਦਾ ਗੀਤ ਕਦੇ ਦੇਖਿਓ ਯੂਟਿਊਬ 'ਤੇ ਜ਼ਰੂਰ ਸੁਣਿਓ ਅਤੇ ਨਾਲ ਦੀ ਨਾਲ ਅਗਲੀ ਗੱਲ ਜਿਹੜੀ ਕਰਦੇ ਹਾਂ ਸੁਰਜੀਤ ਬਿੰਦਰਖੀਆ ਦੀਆਂ ਗੱਲਾਂ ਚੱਲ ਰਹੀਆਂ ਨੇ ਬੜੇ ਯਾਦਾਂ ਮਿੱਠੀਆਂ ਤਾਜ਼ੀਆਂ ਉਹਨਾਂ ਨਾਲ ਵੀ ਹੋਈਆਂ ਸੀ ਸਾਡੇ ਘਰ ਤੋਂ 61 ਸੈਕਟਰ ਮਹਿਰਾਂ ਦਾ ਚੰਡੀਗੜ੍ਹ ਦੇ ਨਾਲ ਹੀ 7 ਫੇਸ ਪੈਂਦਾ ਸੀ ਉਹਨਾਂ ਦੀ ਕੋਠੀ 7 ਫੇਸ ਦੇ ਵਿੱਚ ਸੀਗੀ ਉੱਥੇ ਵੀ 1-2 ਵਾਰ ਜਾਣ ਆਉਣ ਦਾ ਮੌਕਾ ਮਿਲਿਆ ਅਤੇ ਜਿੱਦਣ ਡੈਥ ਹੋਈ ਇਹਨਾਂ ਦੀ ਉਹਦਣ ਅਸੀਂ ਸ਼ੂਟਿੰਗ ਕਰ ਰਹੇ ਸੀ ਮੈਂ ਵੀ ਆਪਣੀ ਕੋਈ ਸ਼ੂਟਿੰਗ ਕਰ ਰਹੇ ਸੀ ਅਸੀਂ ਫਿਰ ਸ਼ੂਟਿੰਗ ਪੋਸਟਪੋਨ ਕਰਕੇ ਉੱਥੇ ਵਿੱਚੇ ਛੱਡ ਕੇ ਤਾਂ ਅਸੀਂ ਫਿਰ ਉੱਧਰ ਚਲ ਗਏ ਸੀਗੇ ਰੋਪੜ ਜਿੱਥੇ ਇਹਨਾਂ ਦਾ ਪਿੰਡ ਹੈਗਾ ਉੱਧਰ ਨੂੰ ਚਲ ਗਏ ਸੀਗੇ ਅਤੇ ਸਾਡੇ ਨਾਲ ਜੁੜੇ ਨੇ ਜਿਹੜੇ ਹੈਗੇ ਆਪਣਾ ਗੁਰਮੇਲ ਸਿੰਘ ਦੀ ਧੀਰ ਸਾਹਿਬ ਅਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਕੀ ਜਾਣਦੇ ਹਾਂ ਜੀ ਕੀ ਗਤੀਵਿਧੀਆਂ ਹੈਗੀਆਂ ਜੀ ਧੀਰ ਸਾਹਿਬ ਸਤਿ ਸ਼੍ਰੀ ਅਕਾਲ ਤੁਹਾਡਾ ਬਹੁਤ ਬਹੁਤ ਸਵਾਗਤ ਜੀ ਹਾਂਜੀ ਸਰਦਾਰ ਜਗਤਾਰ ਸਿੰਘ ਜੀ ਸਤਿ ਸ਼੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਜੀ ਹੋਰ ਸੁਣਾਓ ਠੀਕ ਠਾਕ ਜੀ ਕੀ ਹਾਲ ਟੋਰਾਂਟੋ ਦਾ ਹਾਂਜੀ ਹਾਂਜੀ ਠੀਕ ਆ ਬਿਲਕੁਲ ਆਪਾਂ ਵੀ ਠੀਕ ਆ ਲਵਾ ਰਹੇ ਆ ਦੋਨੋਂ ਮੈਂ ਤੇ ਮੇਰੀ ਵਾਈਫ ਨੇ ਨਹੀਂ ਸਾਡੇ ਦਾ ਜੇ ਸਿੰਗਲ ਹੀ ਲੱਗੇ ਨੇ ਕਿਹੜੇ ਆ ਉੱਥੇ ਕਿਹੜੀ ਆ ਜੀ ਕਿਹੜੀ ਕੰਪਨੀ ਤੁਹਾਡੇ ਕੈਨੇਡਾ ਮੇਰੇ ਤਾਂ ਫਾਈਜ਼ਰ ਦਾ ਲੱਗਿਆ ਅੱਛਾ ਉੱਥੇ ਵੀ ਸੇਮ ਹੀ ਆ ਅਮਰੀਕਾ ਵਾਲੇ ਹੀ ਠੀਕ ਹੈ ਮੈਡੋਨਾ ਦੇ ਵੀ ਲੱਗਦੇ ਨੇ ਤੇ ਐਕਸਟਰਾ ਜੈਨਿਕ ਦੇ ਵੀ ਲੱਗਦੇ ਨੇ ਤੇ ਜਿਹੜਾ ਵੀ ਤੁਹਾਨੂੰ ਮਿਲਦਾ ਲਵਾ ਲਓ ਜੀ ਬਹੁਤ ਜ਼ਰੂਰੀ ਹੈ ਬਹੁਤ ਜ਼ਰੂਰੀ ਹੈ ਜੇਕਰ ਐ ਕੋਈ ਐਵੇਂ ਬਹਿਮਾ ਪਰਮਾ ਦੇ ਵਿੱਚ ਨਾ ਪਵੋ ਤੁਹਾਨੂੰ ਪਤਾ ਵੀ ਆਪਣੇ ਕੈਨੇਡਾ ਅਮਰੀਕਾ ਦਾ ਹੈਲਥ ਸਿਸਟਮ ਬਹੁਤ ਵਧੀਆ ਇੱਥੇ ਐਵੇਂ ਨਹੀਂ ਕੋਈ ਪਾਸ ਕਰਦੇ ਜਿਵੇਂ ਇੰਡੀਆ ਦੇ ਵਿੱਚ ਕੋਈ ਕਰਪਸ਼ਨ ਆ ਜਾਏ ਤਾਂ ਵਾ ਇੱਥੇ ਬਹੁਤ ਸੋਚ ਸਮਝ ਵਾਲੇ ਡਾਕਟਰ ਨੇ ਮੈਡੀਕਲ ਸਾਇੰਟਿਸਟ ਨੇ ਬੜੀ ਸੋਚ ਸਮਝ ਦੇ ਨਾਲ ਉਹ ਪਾਸ ਕਰਦੇ ਨੇ ਦਵਾਈਆਂ ਤੇ ਧੀਰ ਸਾਹਿਬ ਜਿੱਦਾਂ ਇੰਡੀਆ 'ਚ ਵੀ ਵੈਕਸੀਨ ਲੱਗ ਰਹੀ ਹੈ ਤੇ ਇੰਡੀਆ 'ਚ ਇੰਨੇ ਕੇਸ ਵਧਣ ਦਾ ਕੀ ਕਾਰਨ ਹੈ ਜੀ ਬਹੁਤ ਜ਼ਿਆਦਾ 2-3 ਲੱਖ ਰੋਜ਼ ਦਾ ਮੇਰੀ ਗੱਲ ਸੁਣੋ ਉੱਥੇ ਕੁੰਭ ਦਾ ਮੇਲਾ ਹਾਂਜੀ ਰੈਲੀਆਂ ਮੇਲਿਆਂ ਦੇ ਉੱਤੇ ਲੱਖਾਂ ਫਿਰ ਕਿਤੇ ਹੋਲਾ ਮਹੱਲਾ ਆ ਗਿਆ ਕਦੇ ਅਨੰਦਪੁਰ ਸਾਹਿਬ ਦੇ ਵਿੱਚ ਇਕੱਠੇ ਨੇ ਫਿਰ ਕੋਈ ਲੋਕੀ ਕੇਅਰ ਨਹੀਂ ਕਰਦੇ ਮੈਂ ਤੁਹਾਨੂੰ ਦੱਸਾਂ ਸਾਡੇ ਪਿੰਡ ਸ਼ਨੀਵਾਰ ਨੂੰ ਉੱਥੇ ਕੋਈ ਸਾਡੇ ਕੋਈ ਬੁੜੀ ਮਰ ਗਈ ਤੇ ਗੁਰਦੁਆਰੇ ਦੇ ਵਿੱਚ ਉਹ ਸਾਹਨੇਵਾਲ ਦਾ ਜਿਹੜਾ ਸੀ ਐਮ ਐਲ ਏ ਉਹ ਆਇਆ ਕੋਈ ਮਸਕੀ ਲਾਈ ਹੋਈ ਉਹ ਬਿੱਟੀ ਆਈ ਜਿਹੜੀ ਗਾਉਂਦੀ ਹੁੰਦੀ ਸੀ ਉਹ ਕਾਂਗਰਸ ਵਾਲੀ ਉਹ ਆਈ ਕੋਈ ਮਸਕੀ ਲਾਈ 250-300 ਬੰਦਾ ਗੁਰਦੁਆਰੇ ਦੇ ਵਿੱਚ ਔਰਤਾਂ ਨੇ ਕੁੱਛੜ ਨਿਆਣੇ ਚੁੱਕੇ ਹੋਏ ਨੇ ਫਿਰ ਕਰੋਨਾ ਕਿਉਂ ਨਹੀਂ ਫੈਲੂਗਾ ਬਿਲਕੁਲ ਇਹ ਵੀ ਹੈਗਾ ਤੇ ਇਹਦੇ 'ਚ ਕੁਛ ਕਈ ਕੁਛ ਲੋਕ ਕਹਿੰਦੇ ਵੀ ਸੱਚਾਈ ਹੈ ਨਹੀਂ ਇਹਦੇ 'ਚ ਹੁਣ ਜਿਹੜਾ ਲੇਟੈਸਟ ਬਿਆਨ ਆਇਆ ਜੀ ਕਿ ਧਰਨੇ 'ਤੇ ਬੈਠੇ ਕਿਸਾਨਾਂ ਦਾ ਟੈਸਟ ਕੀਤਾ ਜਾਊਗਾ ਕਰੋਨਾ ਦੇਖੋ ਕਰੋਨਾ ਤਾਂ ਹੈਗਾ ਹਾਂਜੀ ਮੰਨਣ ਵਾਲੀ ਗੱਲ ਆ ਕਰੋਨਾ ਤਾਂ ਹੈ ਕਿਉਂਕਿ ਇੱਥੇ ਸਾਡੀਆਂ ਫੈਮਿਲੀਆਂ ਦੇ ਵਿੱਚ ਵੀ ਇੱਥੇ ਵਿਚਰਿਆ ਹੋਏ ਨੇ ਅਮਰੀਕਾ ਯੂਐਸਏ 'ਚ ਵੀ ਬਹੁਤ ਬਹੁਤ ਜਾਣ ਪਛਾਣ ਵਾਲਿਆਂ 'ਚ ਕਾਫੀ ਹੋਏ ਆ ਪਰ ਗੱਲ ਇਹ ਆ ਵੀ ਜਿਹੜਾ ਕਿਸਾਨ ਮੋਰਚਾ ਉਹਦਾ ਮੋਦੀ ਨੇ ਨਜਾਇਜ਼ ਫਾਇਦਾ ਉਠਾਇਆ ਟਾਈਮ ਦਾ ਹੁਣ ਤੁਸੀਂ ਦੇਖੋ ਉਹਨਾਂ ਵਾਸਤੇ ਤਾਂ ਇਹ ਜਿਹੜੇ ਐਮ ਐਸ ਟੀ ਜਿਹੜੇ ਇਹਨਾਂ ਨੇ ਲਾਭ ਬਣਾਏ ਨੇ ਉਹ ਤਾਂ ਕਿਸਾਨਾਂ ਵਾਸਤੇ ਮੌਤ ਨੇ
ਜੀ ਬਿਲਕੁਲ ਬਿਲਕੁਲ ਕਰੋਨਾ ਤਾਂ ਜੇ ਮਾਰੂ ਜਾਂ ਨਹੀਂ ਮਾਰੂ ਕਰੋਨੇ ਤੋਂ ਬੰਦਾ ਵੱਧ ਵੀ ਜਾਊ ਜਿਹੜੇ ਤੁਹਾਡੀਆਂ ਜ਼ਮੀਨਾਂ ਖੋਣ ਲੱਗੇ ਨੇ ਬਿਲਕੁਲ ਬਿਲਕੁਲ ਜੀ ਇਹੀ ਕਿਹਾ ਜਾਂਦਾ ਤੁਸੀਂ ਕੀ ਕਰੋਗੇ ਹਾਂਜੀ ਜੀ ਮੈਂ ਗੱਲ ਕਰਨੀ ਚਾਹੁੰਦਾ ਵੀ ਸਾਡੇ ਨਾ ਮੈਨੂੰ ਤਾਂ ਸਮਝ ਲੱਗਦੀ ਵੀ ਅਮੈਰੀਕਨ ਲੋਕ ਕਿਸ ਤਰ੍ਹਾਂ ਦੇ ਨੇ ਪਿਛਲੇ ਸਾਲ ਅਮੈਰੀਕਾ ਦੇ ਵਿੱਚ 4000 ਗੰਨਾਂ ਦੇ ਨਾਲ ਲੋਕੀ ਮਰੇ ਨੇ ਹਾਂਜੀ ਹਾਂਜੀ 4000 ਤੋਂ ਵੱਧ ਬਿਲਕੁਲ ਸਾਡੇ ਕੈਨੇਡਾ ਦੇ ਵਿੱਚ ਤੁਸੀਂ ਕੋਈ ਬੰਦਾ ਬਾਸਕਟ ਬੇਸਬਾਲ ਬੈਟ ਬੈਟ ਉਹ ਲੈ ਕੇ ਬਾਹਰ ਗਲੀ 'ਚ ਨਹੀਂ ਤੁਰ ਸਕਦਾ ਅੱਛਾ ਜੀ ਇੱਥੇ ਮੇਰੇ ਖਿਆਲ ਗੰਨ ਕੱਟ ਤੇ ਸੌਖਾ ਥੋੜੇ ਕੈਲੀਫੋਰਨੀਆ ਜ਼ਿਆਦਾ ਸੌਖੀ ਲੈਣੀ ਗੱਲ ਤੁਹਾਡੇ ਤਾਂ ਆਮ ਹੀ ਦਿਖਦੀ ਆ ਇਹ ਦੱਸੋ ਇੰਡੀਆ 'ਚ ਵੀ ਲਾਇਸੈਂਸ ਲੈਣਾ ਪੈਂਦਾ ਪਰ ਇਹ ਕੀ ਮਤਲਬ ਜਿਹੜੀ ਤੁਹਾਡੇ ਗੰਨ ਕੰਟਰੋਲ ਇੱਥੇ ਜਿਹੜੇ ਆ ਨਾ ਲੋਕ ਜਿਹੜੇ ਦੁਕਾਨਦਾਰ ਜਾਂ ਜਿਹੜੇ ਵੇਚਦੇ ਨੇ ਉਹਨਾਂ ਦੀ ਲੌਬੀ ਬੜੀ ਸਟਰੋਂਗ ਆ ਉਹ ਕਾਨੂੰਨ ਬਣਨੇ ਹੀ ਨਹੀਂ ਦਿੰਦੇ ਇਹੀ ਕਾਰਨ ਹੈ ਜੀ ਪਤਾ ਨਹੀਂ ਇਹਨਾਂ ਦੇ ਹੁਣ 19 ਸਾਲਾਂ ਦਾ ਮੁੰਡਾ ਸੀ ਇੰਡੀਅਨ ਐਪਲਸ ਦੇ ਵਿੱਚ ਜਿੱਥੋਂ ਅਸੀਂ ਉੱਥੇ ਹੀ ਸੀਗੇ ਉਦਣ ਅਤੇ ਕੀ ਬੰਦੇ ਦੇ ਦਿਮਾਗ 'ਚ ਹੈ ਕੀ ਨਹੀਂ ਹੈ ਆਪ ਵੀ ਮਰ ਗਿਆ 8 ਬੰਦੇ ਮਾਰਤੇ 5-4 ਜ਼ਖਮੀ ਕਰਤੇ 4 ਤਾਂ ਸਾਡੇ ਆਪਣੇ ਆਪਣੇ ਬੰਦੇ ਸੀ ਹਾਂਜੀ ਪੰਜਾਬੀ ਨੇ ਜੀ ਅਸੀਂ ਉਹਨਾਂ ਨੂੰ ਮਿਲ ਕੇ ਆਏ ਉਹਨਾਂ ਦੇ ਪਰਿਵਾਰ ਨੂੰ ਹਾਂ 4 ਦੂਜੇ ਵੀ ਸੀ ਨਾ ਵਿੱਚ ਕੁਝ ਕਾਲੇ ਸੀ ਵਿੱਚ ਕੁਝ ਗੋਰੇ ਸੀ ਤੇ ਇਹ ਜੋ ਕੁਛ ਵੀ ਹੋਇਆ ਮਾੜੀ ਘਟਨਾ ਹੋਈ ਪਰ ਇਹ ਜਿਹੜੀ ਅਮਰੀਕਾ ਦੀ ਕਾਂਗਰਸ ਆ ਉਹਨਾਂ ਨੂੰ ਲਾਅ ਪਾਸ ਕਰਨਾ ਚਾਹੀਦਾ ਕਿਉਂ ਇੰਨੇ ਹਜ਼ਾਰਾਂ ਦੀ ਗਿਣਤੀ ਵਿੱਚ ਬੇਕਸੂਰ ਲੋਕਾਂ ਨੂੰ ਮਾਰਦੇ ਨੇ ਸਾਡੇ ਤਾਂ ਇੱਥੇ ਪੁਲਿਸ ਨੂੰ ਪਤਾ ਲੱਗ ਜਾਵੇ ਕਿਸੇ ਦੀ ਗੱਡੀ 'ਚ ਵੀ ਗੰਨ ਪਈ ਆ ਉਹ ਤਾਂ ਉੱਥੇ ਹੀ ਢਾਲ ਦਿੰਦੇ ਨੇ ਮਤਲਬ ਇੱਥੇ ਥੋੜ੍ਹੇ ਕਾਨੂੰਨ ਸਖ਼ਤ ਬਣਾਉਣ ਦੀ ਮੇਰੇ ਖਿਆਲ 'ਚ ਲੋੜ ਹੈ ਔਰ ਇਹ ਗੰਨ ਕਲਚਰ ਤਾਂ ਇੰਨਾ ਜ਼ਿਆਦਾ ਆਮ ਹੋ ਗਿਆ ਜੀ ਇੰਨਾ ਜ਼ਿਆਦਾ ਆਮ ਹੋ ਗਿਆ ਇਦੋਂ ਪਹਿਲਾਂ ਜਿਹੜਾ ਉੱਥੇ ਕੇਸ ਹੋਇਆ ਪਰਿਵਾਰ ਦੇ ਵਿੱਚ ਇੱਕ ਪਰਿਵਾਰ ਦੇ ਮੈਂਬਰ ਮਾਰੇ ਆ ਉਹ ਸਟਿਮੂਲਸ ਚੈੱਕ ਜਿਹੜਾ ਕੋਈ ਮਿਲਿਆ ਕੋਈ ਚੈੱਕ ਮਿਲਿਆ ਸੀ ਗੌਰਮੈਂਟ ਵੱਲੋਂ ਉਹਦੇ ਪਰਿਵਾਰ ਦੇ ਮੈਂਬਰ ਕੋਈ ਕੈਸ਼ ਕੁਸ਼ ਕਰਾ ਗਏ ਜਾਂ ਪੈਸੇ ਉਹ ਲੈ ਗਏ ਇਸੇ ਪਿੱਛੇ ਗੋਲੀਆਂ ਮਾਰਤੀਆਂ ਸਾਰਿਆਂ ਨੂੰ ਕਦੀ ਚਰਚਾਂ ਦੇ ਵਿੱਚ ਜਾ ਕੇ ਮਾਰ ਦਿੰਦੇ ਨੇ ਕਦੇ ਸਕੂਲਾਂ ਦੇ ਵਿੱਚ ਸ਼ੂਟਿੰਗ ਦੱਸੋ ਕਿਹੜੀ ਇਨਸਾਨੀਅਤ ਤਾਂ ਕਿਤੇ ਖਤਮ ਹੀ ਹੋ ਗਈ ਬਿਲਕੁਲ ਬਿਲਕੁਲ ਇਹਨਾਂ ਦੀ ਏਦਾਂ ਹੀ ਚੱਲਦਾ ਰਹਿਣਾ ਬਰਾਕ ਓਬਾਮਾ ਨੇ ਦੋ ਵਾਰੀ ਕੋਸ਼ਿਸ਼ ਕੀਤੀ ਸੀ ਗੰਨ ਕੰਟਰੋਲ ਕਰਨ ਦੀ ਅੱਛਾ ਪਰ ਉਹਦੀ ਗੱਲ ਨਹੀਂ ਬਣੀ ਉਹ ਦੋਨੋ ਵਾਰੀ ਕਾਂਗਰਸ ਦੀ ਜਿਹੜੀ ਰਿਪਬਲਿਕਨ ਪਾਰਟੀ ਆ ਨਾ ਇਹਨਾਂ ਦਾ ਜ਼ਿਆਦਾ ਜ਼ਿਆਦਾ ਹੋਲਡ ਆ ਇਹਨਾਂ ਦੇ ਉੱਤੇ ਉਹ ਨਹੀਂ ਚਾਹੁੰਦੇ ਅੱਛਾ ਰਿਪਬਲਿਕਨ ਪਾਰਟੀ ਇਹ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਏਦਾਂ ਹੀ ਲੋਕੀ ਮਰਦੇ ਰਹਿਣਗੇ ਅਮੈਰੀਕਨ ਗੌਰਮੈਂਟ ਮਰਵਾਉਂਦੀ ਰਹੂ ਨਹੀਂ ਕਾਫੀ ਮੰਦਭਾਗੀਆਂ ਘਟਨਾਵਾਂ ਹੋਈਆਂ ਪਿਛਲੇ ਦਿਨਾਂ 'ਚ ਬਹੁਤ ਜ਼ਿਆਦਾ ਚਲੋ ਜੀ ਪਰਮਾਤਮਾ ਭਲੀ ਕਰੇ ਇਹੀ ਅਰਦਾਸ ਕਰਦੇ ਹਾਂ ਮਿਹਰਬਾਨੀ ਤੁਹਾਡੀ ਹਾਂਜੀ ਅਸੀਂ ਕਰਾਂਗੇ ਜੀ ਮੇਰੇ ਖਿਆਲ ਮੈਂ ਪਹਿਲਾਂ ਅੱਜ ਕਰਨ ਲੱਗਾ ਸੀ ਵਿੱਚ ਅਗਲੇ ਜਿਹੜਾ ਹੈਗਾ ਸਾਡਾ ਸੋਮਵਾਰ ਹੋਏਗਾ ਅਸੀਂ ਉਦੋਂ ਜ਼ਰੂਰ ਜ਼ਿਕਰ ਕਰਾਂਗੇ ਜੀ ਉਹਨਾਂ ਦਾ ਓਕੇ ਸਰਜੀਤ ਬਿੰਦਰਖੀਆ ਨੂੰ ਯਾਦ ਕੀਤਾ ਇਹ ਵੀ ਬਹੁਤ ਵੱਡੀ ਗੱਲ ਹੈ ਜੀ ਉਹ ਵੀ ਆਪਣੇ ਟਾਈਮ ਦੇ ਵਿੱਚ ਬੜਾ ਬਹੁਤ ਵੱਡਾ ਕਲਾਕਾਰ ਸੀ ਉਹਨਾਂ ਦਾ ਬਹੁਤ ਹੀ ਵਧੀਆ ਗੀਤ ਜਿਹੜਾ ਜੀ ਕਿ ਹਾਲਾਂਕਿ ਬਾਲੇ ਘਰਾਂ 'ਚੋਂ ਉਸ ਕਹਾਣੀ ਨਹੀਂ ਹੋਏਗੀ ਪਰ ਜ਼ਿਆਦਾਤਰ ਘਰਾਂ ਦੀ ਉਹ ਕਹਾਣੀ ਹੈ ਕਿ ਜਦੋਂ ਕੁੜੀ ਦਾ ਵਿਆਹ ਹੋ ਜਾਂਦਾ ਅਤੇ ਉਹਦੇ ਜਿੰਨੀ ਦੇਰ ਮਾਂ ਬਾਪ ਹੁੰਦੇ ਘਰਾਂ ਦੇ ਵਿੱਚ ਤਾਂ ਉਨੀ ਦੇਰ ਤਾਂ ਆਉਣ ਜਾਣ ਰਹਿੰਦਾ ਬਣਿਆ ਅਤੇ ਜਦੋਂ ਮਾਂ ਬਾਪ ਮਰ ਜਾਂਦੇ ਨੇ ਅਤੇ ਉਦੋਂ ਬਾਅਦ ਮਾਹੌਲ ਚੇਂਜ ਹੋ ਜਾਂਦਾ ਘਰ ਦਾ ਪਤਾ ਨਹੀਂ ਸਾਡੇ ਪੰਜਾਬੀ ਦੇ ਕਲਾਕਾਰ ਭੱਜੇ ਜਾ ਰਹੇ ਨੇ ਇਸ ਸਾਲ ਦੇ ਵਿੱਚ ਵੀ ਕਿੰਨੇ ਹੀ ਮੌਤਾਂ ਹੋ ਚੁੱਕੀਆਂ ਨੇ ਕਾਫੀ ਦੁੱਖ ਹੁੰਦਾ ਸੁਣ ਕੇ ਇਹਨਾਂ ਲੋਕਾਂ ਨੂੰ ਚਲੇ ਜਾ ਰਹੇ ਨੇ ਜੀ ਮਿਹਰਬਾਨੀ ਤੀਰਥ ਸਾਹਿਬ ਹਾਂਜੀ ਓਕੇ ਜੀ ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਨੇਰ ਹੋ ਜੀ ਐਡਮਿੰਟਨ ਤੋਂ ਹਾਂਜੀ ਸਤਿ ਸ਼੍ਰੀ ਅਕਾਲ ਮੈਂ ਐਡਮਿੰਟਨ ਤੋਂ ਬੋਲਦਾ ਫਾਰਮਿੰਗ ਬਾਹਰ ਹਾਂਜੀ ਸਰ ਮੈਂ ਮੇਰਾ ਗੁਆਂਢੀ ਸੀਗਾ ਮੈਂ ਆਪਣੇ ਤੋਂ ਬੋਲਦਾ ਉਹਦਾ ਬਿਦਰਾ ਤੋਂ ਅੱਛਾ ਜੀ ਨਾਲ ਉਪਰੀ ਨੇ ਕੋਈ ਨਾ ਨਾਲੇ ਸੱਤੇ ਦੋ ਕਿਲੇ ਨੇ ਕਿਹਾ ਜੀ ਅੱਛਾ ਜੀ ਮੈਂ ਤਾਂ ਉਹਨੂੰ ਬੱਚਾ ਛੁਟਾ ਆ ਮੈਂ ਤਾਂ ਉਹ ਕਾਫੀ ਹੋ ਗਈ ਸੱਤੇ ਸਾਲ ਦੀ ਹੋ ਗਈ ਮੈਂ ਤਾਂ ਉਹ ਜਦ ਛੁਟਾ ਆ ਮੈਂ ਵੀ ਗਿਆ ਮੈਂ ਤਾਂ 7 ਸਾਲ ਦਾ ਹੋ ਗਿਆ ਮੈਂ ਦੇਖ ਕੰਮ ਲਗਾ ਰਹਾ ਹਾਂ ਕਿ ਉਹ ਅੱਛਾ ਜੀ ਹਾਂ ਨਹੀਂ ਬਹੁਤ ਵਧੀਆ ਬੰਦਾ ਸੀ ਜੀ ਅਸੀਂ ਵੀ ਕਾਫੀ ਮਿਲਣ ਦਾ ਮੌਕਾ ਮਿਲਿਆ ਬਹੁਤ ਵਧੀਆ ਬੰਦਾ ਸੀ ਇੱਕ ਮਿੰਟ ਉਹ ਸਾਡੇ ਡਾਕਾ ਪੈ ਗਿਆ ਸੀ 1957 ਚ ਜੀ ਤੇ ਇਹ ਨਾ ਇਹਦੇ ਪਿਓ ਨਾ ਇਹਦਾ ਗਲੇਸ਼ ਸੀਗਾ ਉਹਦੇ ਪਿਓ ਦਾ ਡਾਕੂ ਡੀਜੇ ਦਾ ਉਹ ਫੜਾ ਕੇ ਸੀਗੇ ਇਹਦੇ ਪਿੰਡ ਉਹਦੇ ਪਿੰਡ ਦੇ ਸੀਗੇ ਦੋ ਬੰਦੇ ਅੱਛਾ ਜੀ ਤੇ ਮੈਂ ਕਰਕੇ ਆ ਗਿਆ ਸਾਡੇ ਡਾਕਾ ਪੈ ਗਿਆ 1957 ਚ ਮੈਂ ਉਦੋਂ 5 ਸਾਲ ਆ ਗਿਆ ਮੈਨੂੰ ਦੇਰ ਹੋ ਗਈ ਨਾ
ਤਕਰੀਬਨ 45 ਸਾਲ ਤੋਂ ਜ਼ਿਆਦਾ ਹੋ ਗਏ ਬਾਹਰ ਆਏ ਨੂੰ। ਇਹਦੇ ਭਤੀਜੇ ਦੀ ਕੀ ਗੱਲ ਹੋਈ ਮੈਂ ਤੁਹਾਨੂੰ ਉਹ ਦੱਸੂਗਾ ਜੀ। ਅਤੇ ਭਤੀਜੇ ਦੇ ਜੀ ਤਾਂ ਨਹੀਂ ਮੇਰੇ ਯਾਦਗਾਰੀ ਜਾਣਕਾਰੀ ਕੋਈ ਗੱਲ ਦੀ, ਬਾਕੀ ਪਰਿਵਾਰ ਬੇਟਾ ਹੈਗਾ ਅਤੇ ਬੇਟੀ ਅਤੇ ਉਹ ਹੈਗਾ ਮੋਹਾਲੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬ੍ਰੇਕ ਦਾ ਸਮਾਂ ਇੱਕ ਹੋ ਗਿਆ, ਬ੍ਰੇਕ ਤੋਂ ਬਾਅਦ ਫਿਰ ਮੇਰੇ ਖਿਆਲ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਮੈਂ ਜ਼ਰੂਰ ਉਹ ਗੀਤ ਦਿਖਾਉਣਾ ਚਾਹੂੰਗਾ, ਮੇਰੇ ਦਿਲ ਦੇ ਬਹੁਤ ਨੇੜੇ ਆ। ਜਿਵੇਂ ਕਿ ਪਰਿਵਾਰਾਂ ਦੀ ਅਸੀਂ ਗੱਲ ਕਰੀ ਦੀ ਆ, ਹਰ ਇੱਕ ਪਰਿਵਾਰ ਦੀ ਇਹ ਕਹਾਣੀ ਨਹੀਂ ਹੋ ਸਕਦੀ, ਲੇਕਿਨ ਜ਼ਿਆਦਾਤਰ ਪਰਿਵਾਰਾਂ ਦੀ ਕਹਾਣੀ ਇਹ ਹੈਗੀ ਆ ਵੀ ਜਦੋਂ ਮਾਂ ਬਾਪ ਦੀ ਡੈਥ ਹੋ ਜਾਂਦੀ ਉਦੋਂ ਕੁੜੀ ਦਾ ਘਰ ਦੇ ਵਿੱਚ ਆਉਣਾ ਜਾਣਾ ਤਕਰੀਬਨ ਘੱਟ ਜਾਂਦਾ ਜਾਂ ਬਾਹਲੇ ਘਰਾਂ ਵਿੱਚ ਬੰਦ ਹੀ ਹੋ ਜਾਂਦਾ, ਅਤੇ ਔਰ ਕੁੜੀ ਦੇ ਦਿਮਾਗ ਦੀ ਸਾਈਕੀ ਵੀ ਇਹੋ ਜਿਹੀ ਬਣ ਜਾਂਦੀ ਹੈ ਕਿ ਹੁਣ ਮੇਰਾ ਉੱਥੇ ਕੌਣ ਰਹਿ ਗਿਆ। ਉਹ ਗੀਤ ਬੜਾ ਹੀ ਪਿਆਰਾ ਕਿ ਮੈਂ ਹੁਣ ਮੈਂ ਨਹੀਂ ਪੇਕੇ ਆਉਣਾ, ਪੇਕਾ ਹੁੰਦਾ ਮਾਵਾਂ ਨਾਲ। ਪਰ ਫੋਨ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਵਾਪਸ ਹਾਜ਼ਰ ਹੁੰਦੇ ਹਾਂ ਅਤੇ ਫਿਰ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਉਹ ਗੀਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖਦੇ ਰਹੋ ਜਸ ਪੰਜਾਬ। ਥੋੜ੍ਹਾ ਜਿਹਾ ਸਮਾਂ ਹੈਗਾ, ਮੈਂ ਚਾਹੁੰਦਾ ਵੀ ਕਾਲਾਂ ਆਪਾਂ ਰੋਜ਼ ਲੈਂਦੇ ਰਹਿਣਾ। ਅੱਜ ਅਗਰ ਸੁਰਜੀਤ ਬਿੰਦਰਖੇ ਦੀ ਗੱਲ ਚੱਲਦੀ ਹੈ ਅਤੇ ਉਹਦਾ ਇਹ ਗੀਤ ਜਿਹੜਾ ਮੇਰੇ ਦਿਲ ਦੇ ਬਹੁਤ ਨੇੜੇ ਆ, ਔਰ ਇਹ ਮੈਂ ਵਿਸ਼ਾ ਵੀ ਇੱਕ ਵਾਰੀ ਰੱਖਿਆ ਸੀ ਬਹੁਤ ਦੇਰ ਪਹਿਲਾਂ ਕਿ ਕੀ ਵਾਕਿਆ ਹੀ ਅਜਿਹਾ ਮਾਹੌਲ ਹੈਗਾ ਘਰਾਂ ਦੇ ਵਿੱਚ ਕਿ ਜਦੋਂ ਕੁੜੀ ਦੇ ਮਾਤਾ ਪਿਤਾ ਦੀ ਡੈਥ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਘਰਾਂ ਦੇ ਵਿੱਚ ਉਹਨਾਂ ਨੂੰ ਮਤਲਬ ਬਰਦਾਸ਼ਤ ਨਹੀਂ ਕੀਤਾ ਜਾਂਦਾ ਕਹਿ ਸਕਦੇ, ਜਾਂ ਭਰਜਾਈਆਂ ਵੱਲੋਂ ਕਈ ਕਹਿੰਦੇ ਨੇ ਕਿ ਭਰਜਾਈਆਂ ਜਿਹੜੀਆਂ ਫਿਰ ਉਹ ਕਹਿੰਦੀ ਹੈ ਵੀ ਨਹੀਂ ਹੁਣ ਉਹ ਆਪਣੇ ਘਰ ਰਹੇ, ਇੱਥੇ ਕੀ ਕਰਨ ਆਉਂਦੇ ਆ। ਪਰ ਇਹ ਅਲੱਗ ਅਲੱਗ ਘਰਾਂ ਦੀਆਂ ਅਲੱਗ ਅਲੱਗ ਕਹਾਣੀਆਂ ਨੇ, ਇਹ ਆਪਾਂ ਜ਼ਿਕਰ ਕਰਦੇ ਰਹੀਦਾ। ਪਰ ਅਸਲ ਦੇ ਵਿੱਚ ਬਹੁਤ ਸਾਰੇ ਘਰਾਂ ਦੇ ਵਿੱਚ ਇਹੋ ਜਿਹਾ ਵੀ ਮਾਹੌਲ ਦੇਖਣ ਨੂੰ ਮਿਲਿਆ ਕਿ ਭਰਾ ਜਿਹੜੇ ਨੇ ਮਾਂ ਬਾਪ ਤੋਂ ਬਾਅਦ ਭੈਣਾਂ ਦਾ ਜ਼ਿਆਦਾ ਧਿਆਨ ਰੱਖਦੇ ਨੇ। ਈਵਨ ਕਿ ਕੋਈ ਵੀ ਦਿਨ ਤਿਉਹਾਰ ਹੁੰਦਾ, ਮਾਂ ਬਾਪ ਨੇ ਹਜੇ ਉਹ ਦਿਨ ਤਿਉਹਾਰ ਉਹਨੇ ਪਿਆਰ ਦੇ ਨਾਲ ਨਹੀਂ ਨਿਭਾਇਆ ਹੁੰਦਾ, ਉਹ ਹਰ ਦਿਨ ਤਿਉਹਾਰ ਨੂੰ ਭੈਣਾਂ ਕੋਲ ਲੈ ਕੇ ਜਾਂਦੇ ਨੇ, ਚਾਹੇ ਸੰਧਾਰਾ ਹੋਵੇ ਜਾਂ ਰੱਖੜੀ ਹੋਵੇ ਜਾਂ ਕੁਛ ਹੋਵੇ। ਸੋ ਇਹ ਘਰਾਂ ਦਾ ਵੱਖ ਵੱਖ ਮਾਹੌਲ ਹੁੰਦਾ, ਪਰ ਇਹ ਗੀਤ ਜਿਹੜਾ ਇਹ ਜ਼ਰੂਰ ਉਹਨਾਂ ਲੋਕਾਂ ਨੂੰ ਸੁਨੇਹਾ ਦਿੰਦਾ ਵੀ ਜਿਨ੍ਹਾਂ ਦੇ ਘਰ ਇਹੋ ਜਿਹਾ ਮਾਹੌਲ ਹੈਗਾ ਕਿ ਮਾਂ ਬਾਪ ਤੋਂ ਬਾਅਦ ਕੁੜੀ ਨੂੰ ਬੜਾ ਚੰਗਾ ਨਹੀਂ ਸਮਝਿਆ ਜਾਂਦਾ। ਅਤੇ ਪ੍ਰੋਗਰਾਮ ਸਮਾਪਤ ਕਰਨ ਤੋਂ ਪਹਿਲਾਂ ਈਮੇਲ ਆਈਡੀ ਮੈਂ ਦੱਸਣੀ ਚਾਹੁੰਦਾ, jaggi@jasbroadcasting.com ਜਾਂ ਫਿਰ info@jasbroadcasting.com, ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ, ਸੈੱਲ ਨੰਬਰ ਤੁਹਾਡੇ ਕੋਲ 209-450-3352, ਕਿਤੇ ਵੀ ਸੰਪਰਕ ਕਰ ਸਕਦੇ ਹੋ। ਮੈਨੂੰ ਆਗਿਆ ਦਿਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ।